ਆਪਣੇ ਪੱਛਮੀ ਦੇਸ਼ਾਂ 'ਚ ਇੱਥੇ ਕੈਨੇਡਾ ਹੋ ਗਿਆ, ਇੱਥੇ ਯੂਟਰਾਈਨ ਕੈਂਸਰ ਸਭ ਤੋਂ ਕਾਮਨ ਕੈਂਸਰ ਹੈ। ਈਵਨ ਜੇ ਮੇਰੀ ਪ੍ਰੈਕਟਿਸ 'ਚ ਤੁਸੀਂ ਦੇਖੋਗੇ, ਇਹਨੂੰ ਅਸੀਂ ਆਪਣਾ ਕਹਿ ਸਕਦੇ ਹਾਂ, ਜਿਹੜੇ ਸਾਨੂੰ ਅਸੀਂ ਨੋਰਮਲ ਪੇਸ਼ੈਂਟਸ ਕਹਿੰਦੇ ਜਿਹੜਾ ਬ੍ਰੈਡ ਐਂਡ ਬਟਰ ਕੈਂਸਰ ਹੁੰਦਾ, ਸਭ ਤੋਂ ਜ਼ਿਆਦਾ ਪੇਸ਼ੈਂਟਸ ਜਿਹੜੇ ਅਸੀਂ ਡੀਲ ਕਰਦੇ ਹਾਂ ਉਹ ਹੁੰਦਾ ਯੂਟਰਾਈਨ ਕੈਂਸਰ। ਐਜ਼ ਅ ਬੇਸਲਾਈਨ, ਐਜ਼ ਅ ਪਾਰਟ ਆਫ ਪਾਪੂਲੇਸ਼ਨ ਲੈਵਲ, ਜਿਹੜੀ ਆਪਣੀ ਸਾਊਥ ਏਸ਼ੀਅਨ ਪਾਪੂਲੇਸ਼ਨ ਕਹਿ ਲਓ, ਉਹਦੇ 'ਚ ਡਾਇਬੀਟੀਜ਼ ਐਂਡ ਪ੍ਰੀ ਡਾਇਬੀਟੀਜ਼ ਕਾਫੀ ਜ਼ਿਆਦਾ ਹੈ, ਅਤੇ ਉਹਦੇ ਕਰਕੇ ਦਿਸ ਕੈਂਸਰ ਬਿਕਮਸ ਅ ਵੈਰੀ ਹਾਈ ਪ੍ਰੈਵਲੈਂਟ ਕੈਂਸਰ ਇਨ ਆਰ ਪਾਪੂਲੇਸ਼ਨ। ਦੂਜਾ ਫਿਜ਼ੀਕਲ ਐਗਜ਼ਾਮੀਨੇਸ਼ਨ ਇਜ਼ ਇੰਪੋਰਟੈਂਟ, ਠੀਕ ਹੈ। ਇੱਥੇ ਕੀ ਆ ਜਾਂਦੇ ਆ, ਉੱਥੇ ਅਸੀਂ ਦੇਖਿਆ ਕਈ ਦਫਾ ਬੈਰੀਅਰਸ ਆ ਜਾਂਦੇ ਬਿਕੋਜ਼ ਆਫ ਦ ਜੈਂਡਰ ਆਫ ਦ ਫਿਜ਼ੀਸ਼ੀਅਨ, ਠੀਕ ਹੈ। ਤੁਸੀਂ ਦੇਖ ਲਓ, ਜੇ ਤੁਹਾਡਾ ਫੈਮਿਲੀ ਡਾਕਟਰ ਮੇਲ ਫੈਮਿਲੀ ਡਾਕਟਰ ਹੈ, ਕਈ ਦਫਾ ਪੇਸ਼ੈਂਟਸ ਅਨਕੰਫਰਟੇਬਲ ਹੁੰਦੇ ਆ ਕਿ ਪੈਲਵਿਕ ਐਗਜ਼ਾਮ ਨਹੀਂ ਕਰਾਉਣਾ, ਠੀਕ ਹੈ। ਉਹ ਕਹਿ ਦੇਣਗੇ ਨਾ ਕਰ ਦੇਣਗੇ ਉਹਦੇ ਲਈ, ਉਹਦੇ 'ਚ ਉਹ ਪੇਸ਼ੈਂਟਸ ਆਈ ਥਿੰਕ ਆਪ ਦਾ ਹੀ ਨੁਕਸਾਨ ਕਰਾ ਰਹੇ ਆ। ਆਈ ਥਿੰਕ ਤੁਸੀਂ ਐਗਜ਼ਾਮੀਨੇਸ਼ਨ ਕਰਾਉਣਾ ਚਾਹੀਦਾ। ਇਫ ਯੂ ਗੋਨ ਹੈਡ ਮਲਟੀਪਲ ਪ੍ਰੈਗਨੈਂਸੀ ਸਟੇਟਸ, ਦੈਨ ਉਹਦੇ ਕਰਕੇ ਤੁਹਾਡੀ ਜਿਹੜੀ ਲਾਈਫ ਟਾਈਮ ਐਕਸਪੋਜ਼ਰ ਆਫ ਪ੍ਰੋਜੈਸਟਰੋਨ ਗੋਜ਼ ਅਪ, ਐਂਡ ਉਹਦੇ ਕਰਕੇ ਐਂਡ ਰਿਸਕ ਆਫ ਯੂਟਰਾਈਨ ਕੈਂਸਰ ਗੋਜ਼ ਡਾਊਨ। If for ਜਿਹੜੀਆਂ women or women who either choose not to have kids or don't want to have kids, and they never get pregnant, then they never get that high exposure to progesterone. Risk stratify ਦਾ ਮਤਲਬ ਕਿ ਅਸੀਂ ਉਹਨਾਂ ਦਾ ਸਾਰਾ ਜਦੋਂ ਯੂਟਰਸ ਕੱਢ ਲਿਆ, ਸਰਵਿਕਸ ਕੱਢ ਲਿਆ, ਟਿਊਬਸ ਕੱਢ ਲਈਆਂ, ਓਵਰੀਜ਼ ਕੱਢ ਲਈਆਂ, ਲਿੰਫ ਨੋਡਸ ਕੱਢ ਲਈਆਂ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪੈਥੋਲੋਜਿਸਟ ਕੋਲ ਭੇਜਣਾ ਹੈ। ਪੈਥੋਲੋਜਿਸਟ ਨੇ ਉਹਨਾਂ ਨੂੰ ਦੇਖਣਾ ਹੈ, ਉਹਨਾਂ ਨੇ ਸਾਨੂੰ ਆਹ ਰਿਪੋਰਟ ਭੇਜਣੀ ਹੈ ਕਿ ਇੱਥੇ ਕੈਂਸਰ ਸੀ ਅਤੇ ਇੱਥੇ ਕੈਂਸਰ ਨਹੀਂ ਸੀ। ਉਹਦੇ ਬਾਅਦ ਸਾਨੂੰ ਸਟੇਜ ਬਣ ਜਾਂਦੀ ਹੈ ਕੈਂਸਰ। ਡਾਕਟਰ, ਇੱਕ ਕੁਐਸਚਨ ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ। ਤੁਸੀਂ ਗੱਲ ਕੀਤੀ ਕਿ ਜਦੋਂ ਅਰਲੀ ਡਾਇਗਨੋਜ਼ ਹੋ ਜੇ ਕੈਂਸਰ ਦਾ, ਜ਼ਿੰਦਗੀ ਬਚ ਸਕਦੀ ਹੈ, ਆਪਾਂ ਸਾਰਿਆਂ ਨੂੰ ਪਤਾ ਹੈ। ਜੋ ਸਾਡੇ ਹੈਲਥ ਸਿਸਟਮ ਦਾ ਇੱਥੇ ਇਸ ਟਾਈਮ ਹਾਲ ਚੱਲ ਰਿਹਾ, ਕਈ ਵਾਰੀ ਕਿੰਨੇ ਮਹੀਨੇ ਦੀ ਅਪੁਆਇੰਟਮੈਂਟ ਨਹੀਂ ਮਿਲਦੀ ਹੈਗੀ। ਸੋ ਬੈਟਰ ਰਿਸੋਰਸਿਸ ਜਿਹੜੇ ਨੇ ਉਹ ਤਾਂ ਸਾਡੇ ਕੋਲ ਹੈ ਨਹੀਂ, ਫਿਰ ਅਸੀਂ ਕਿਵੇਂ ਅਰਲੀ ਡਾਇਗਨੋਜ਼ ਕਰ ਸਕਦੇ? ਯੂਟਰੀਨ ਕੈਂਸਰ ਦੀ ਗੱਲ ਕਰਾਂਗੇ ਕਿਉਂਕਿ ਇਹ ਇੱਕ ਵੱਡਾ ਕਾਰਨ ਹੈ ਫੀਮੇਲ ਰਿਪਰੋਡਕਸ਼ਨ ਸਿਸਟਮ ਦਾ ਜਿਹੜਾ ਕੈਂਸਰ ਹੈ, ਉਹਦੇ ਬਾਰੇ ਅੱਜ ਗੱਲ ਕਰਾਂਗੇ। ਇਸ ਬਾਰੇ ਵਿਸ਼ੇਸ਼ ਤੌਰ 'ਤੇ ਜਾਣਕਾਰੀ ਹਾਸਲ ਕਰਨ ਲਈ ਮੇਰੇ ਨਾਲ BC ਕੈਂਸਰ ਏਜੰਸੀ ਅਤੇ ਵੈਨਕੂਵਰ ਜਨਰਲ ਹਸਪੀਟਲ ਦੇ ਗਾਇਨੋਕੋਲੋਜਿਸਟ ਔਨਕੋਲੋਜਿਸਟ ਡਾਕਟਰ ਹੈਰੀ ਬਰਾੜ ਪ੍ਰੋਗਰਾਮ ਦੇ ਵਿੱਚ ਖਾਸ ਤੌਰ 'ਤੇ ਸ਼ਾਮਲ ਹੋ ਰਹੇ ਨੇ। ਉਹਨਾਂ ਨੇ ਆਪਣਾ ਸਮਾਂ ਕੱਢਿਆ ਸਾਡੇ ਵਾਸਤੇ, ਸਰੀ ਦੇ ਵਿੱਚ ਪ੍ਰੈਕਟਿਸ ਕਰਦੇ ਨੇ। ਮੈਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੀ ਹਾਂ, ਫਿਰ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਾਂਗੇ। ਡਾਕਟਰ ਹੈਰੀ ਬਰਾੜ ਜੀ, ਸਤਿ ਸ਼੍ਰੀ ਅਕਾਲ ਐਂਡ ਵੈਲਕਮ ਟੂ ਦ ਸ਼ੋ। ਸਤਿ ਸ਼੍ਰੀ ਅਕਾਲ ਜੈਸਮੀਨ ਜੀ, ਥੈਂਕ ਯੂ ਫॉर ਹੈਵਿੰਗ ਮੀ ਔਨ ਦ ਸ਼ੋ। ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ, ਤੁਸੀਂ ਟਾਈਮ ਕੱਢਿਆ। ਆਈ ਨੋ ਕਿ ਕਿੰਨਾ ਬਿਜ਼ੀ ਹੈਗਾ ਸਾਡਾ ਜਿਹੜਾ ਕੈਨੇਡਾ ਦਾ ਹੈਲਥ ਸਿਸਟਮ, ਪਰ ਥੈਂਕ ਯੂ ਸੋ ਮਚ। ਡਾਕਟਰ ਬਰਾੜ, ਗੱਲ ਸ਼ੁਰੂ ਕਰਾਂਗੇ। ਜਿਹੜਾ ਯੂਟਰੀਨ ਕੈਂਸਰ ਹੈਗਾ, ਜੇ ਤੁਸੀਂ ਇਹਨੂੰ ਸੌਖੇ ਸ਼ਬਦਾਂ ਦੇ ਵਿੱਚ ਐਕਸਪਲੇਨ ਕਰ ਸਕੋ, ਕੀ ਹੁੰਦਾ ਜੀ? ਦੇਖੋ ਜੀ, ਯੂਟਰਾਈਨ ਕੈਂਸਰ, ਯੂਟਰਸ ਜਿਹੜਾ ਹੁੰਦਾ, ਜਿਹਨੂੰ ਅਸੀਂ ਪੰਜਾਬੀ 'ਚ ਬੱਚਾਦਾਨੀ ਵੀ ਕਹਿ ਸਕਦੇ ਹਾਂ, ਉਹਦਾ ਕੈਂਸਰ ਹੁੰਦਾ ਹੈ। ਇਹ ਜਿਹੜੀਆਂ ਆਪਣੀਆਂ ਔਰਤਾਂ ਦੇ ਜਿਹੜਾ ਕੈਂਸਰ ਹੁੰਦੇ ਆ, ਜੇ ਤੁਸੀਂ ਦੁਨੀਆ 'ਚ ਸਾਰੇ ਔਰਤਾਂ ਦੇ ਜਿੰਨੇ ਵੀ ਰਿਪਰੋਡਕਟਿਵ ਸਿਸਟਮ ਦੇ ਕੈਂਸਰਸ ਹੈ, ਉਹਨਾਂ 'ਚ ਨੰਬਰ 2 'ਤੇ ਆਉਂਦਾ ਹੈ। ਜਿਹੜਾ ਨੰਬਰ 1 ਕੈਂਸਰ ਹੁੰਦਾ ਹੈ ਉਹ ਹੈ ਸਰਵਿਕਸ ਕੈਂਸਰ। ਜੇ ਤੁਸੀਂ ਵੈਸਟਰਨ ਵਰਲਡ 'ਚ ਦੇਖੋ, ਪੱਛਮੀ ਦੇਸ਼ਾਂ ਦੇਸ਼ਾਂ 'ਚ ਦੇਖੋ, ਜਿਵੇਂ ਕੈਨੇਡਾ, ਯੂਨਾਈਟਿਡ ਸਟੇਟਸ, ਆਸਟ੍ਰੇਲੀਆ ਹੋ ਗਿਆ, ਨਿਊਜ਼ੀਲੈਂਡ ਹੋ ਗਿਆ, ਜਿਹੜੇ ਥੋੜ੍ਹੇ ਜਿਹੇ ਜਿਹਨੂੰ ਕਹਿ ਸਕਦੇ ਹਾਂ ਥੋੜ੍ਹੇ ਹਾਈ ਇਨਕਮ ਕੰਟਰੀਜ਼ ਹੈ, ਉੱਥੇ ਯੂਟਰਾਈਨ ਕੈਂਸਰ ਨੰਬਰ 1 ਕੈਂਸਰ ਹੈ। ਕਿਉਂਕਿ ਜਿਹੜਾ ਸਰਵਿਕਸ ਕੈਂਸਰ ਹੈ, ਉਹਦੇ ਲਈ ਸਾਡੇ ਕੋਲ ਗੁੱਡ ਸਕਰੀਨਿੰਗ ਪ੍ਰੋਗਰਾਮਸ ਆਏ ਹੋਏ ਆ ਹੁਣ, ਜਿਹੜੀਆਂ ਪੈਪ ਸਕਰੀਨਿੰਗ ਹੋਈ ਹੈ, ਐਂਡ ਕਾਫੀ ਚੇਂਜਸ ਵੀ ਹੋਏ ਹੁਣ BC 'ਚ ਜਿਹੜੇ ਸਕਰੀਨਿੰਗ ਸਿਸਟਮ 'ਚ ਹੈ। ਉਹਦੇ ਕਰਕੇ ਜਿਹੜਾ ਸਰਵਿਕਸ ਕੈਂਸਰ ਹੈ, ਅਸੀਂ ਉਹਨੂੰ ਕਾਫੀ ਛੇਤੀ ਡਾਇਗਨੋਸ ਕਰ ਲੈਂਦੇ ਹਾਂ, ਬਲਕਿ ਐਟ ਅ ਪ੍ਰੀ ਕੈਂਸਰ ਸਟੇਜ 'ਤੇ ਡਾਇਗਨੋਸ ਕਰ ਸਕਦੇ ਹਾਂ। ਅਤੇ ਉਹਦੇ ਲਈ ਸਾਡੇ ਕੋਲ ਗੁੱਡ ਸਕਰੀਨਿੰਗ ਸਿਸਟਮਸ ਹੈਗੇ, ਜਿਹਦੇ ਕਰਕੇ ਅਸੀਂ ਕੈਂਸਰ ਨੂੰ ਬਣਨ ਹੀ ਨਹੀਂ ਦਿੰਦੇ, ਉਹ ਤੋਂ ਪਹਿਲਾਂ ਹੀ ਉਹਨਾਂ ਨੂੰ ਟਰੀਟ ਕਰ ਲੈਂਦੇ ਹਾਂ। ਜਿਹੜਾ ਯੂਟਰਾਈਨ ਕੈਂਸਰ ਹੈ, ਜਿਹਨੂੰ ਬੱਚਾਦਾਨੀ ਦਾ ਕੈਂਸਰ ਹੈ, ਜਿਹਦੇ ਬਾਰੇ ਅਸੀਂ ਅੱਜ ਗੱਲ ਕਰ ਰਹੇ ਹਾਂ, ਇਹਦੇ ਲਈ ਸਾਡੇ ਕੋਲ ਕੋਈ ਸਕਰੀਨਿੰਗ ਸਿਸਟਮ ਨਹੀਂ ਹੈ। ਇਹਦੇ 'ਚ ਸਿੰਪਟਮਸ ਜਿਹੜੇ ਹੁੰਦੇ ਆ, ਉਹਦੇ ਨਾਲ ਅਸੀਂ ਛੇਤੀ ਡਾਇਗਨੋਸ ਕਰ ਸਕਦੇ ਹਾਂ। ਇਹਦੇ 'ਚ ਰਿਸਕ ਫੈਕਟਰਸ ਹੁੰਦੇ ਆ, ਜਿਵੇਂ ਤੁਸੀਂ ਗੱਲ ਕੀਤੀ ਕਿ ਜਿਹਨੂੰ ਅਸੀਂ ਮੋਡੀਫਾਈ ਕਰਕੇ ਥੋੜ੍ਹਾ ਜਿਹਾ ਇਹਦਾ ਰਿਸਕ ਘਟਾ ਸਕਦੇ ਹਾਂ। ਬਟ ਜਿਹੜਾ ਆਪਣੇ ਪੱਛਮੀ ਦੇਸ਼ਾਂ 'ਚ, ਇੱਥੇ ਕੈਨੇਡਾ ਹੋ ਗਿਆ, ਇੱਥੇ ਯੂਟਰਾਈਨ ਕੈਂਸਰ ਸਭ ਤੋਂ ਕਾਮਨ ਕੈਂਸਰ ਹੈ। ਈਵਨ ਜੇ ਮੇਰੀ ਪ੍ਰੈਕਟਿਸ 'ਚ ਤੁਸੀਂ ਦੇਖੋਗੇ, ਇਹਨੂੰ ਅਸੀਂ ਆਪਣਾ ਕਹਿ ਸਕਦੇ ਹਾਂ, ਜਿਹੜੇ ਸਾਨੂੰ ਅਸੀਂ ਨੋਰਮਲ ਪੇਸ਼ੈਂਟਸ ਕਹਿੰਦੇ ਜਿਹੜਾ ਬ੍ਰੈਡ ਐਂਡ ਬਟਰ ਕੈਂਸਰ ਹੁੰਦਾ, ਸਭ ਤੋਂ ਜ਼ਿਆਦਾ ਪੇਸ਼ੈਂਟਸ ਜਿਹੜੇ ਅਸੀਂ ਡੀਲ ਕਰਦੇ ਹਾਂ ਉਹ ਹੁੰਦਾ ਯੂਟਰਾਈਨ ਕੈਂਸਰ ਨਾਲ ਕਰਦੇ ਹਾਂ। ਪਰ ਇਹਦੀ ਕੋਈ ਸਕਰੀਨਿੰਗ ਨਹੀਂ ਹੈ? ਇਹਦਾ ਕੋਈ ਸਕਰੀਨਿੰਗ ਪ੍ਰੋਗਰਾਮ, ਸਕਰੀਨਿੰਗ ਜਿਵੇਂ ਤੁਸੀਂ ਬ੍ਰੈਸਟ ਕੈਂਸਰ ਲਈ ਮੈਮੋਗ੍ਰਾਮਸ ਹੁੰਦੇ ਆ, ਅਤੇ ਸਰਵਿਕਸ ਕੈਂਸਰ ਲਈ ਪੈਪ ਸਕਰੀਨਿੰਗ ਹੈ, ਉਸ ਲਈ ਯੂਟਰਾਈਨ ਕੈਂਸਰ ਦੀ ਕੋਈ ਸਕਰੀਨਿੰਗ ਪ੍ਰੋਗਰਾਮ ਨਹੀਂ ਹੈ। ਇਹ ਕੈਂਸਰ ਜੇ ਤੁਸੀਂ ਪੂਰੀ ਪਾਪੂਲੇਸ਼ਨ ਲੈਵਲ 'ਤੇ ਦੇਖਿਆ ਜਾਏ, ਜਿਹੜਾ ਇਹਦਾ ਰਿਸਕ ਆਫ ਡਿਵੈਲਪਿੰਗ ਦਿਸ ਕੈਂਸਰ ਤੁਸੀਂ ਕਹਿ ਸਕਦੇ ਹੋ ਇਜ਼ ਅਰਾਊਂਡ 4%। ਠੀਕ ਹੈ ਜੀ। ਸੋ ਇਟਸ ਨਾਟ ਐਜ਼ ਵੈਰੀ ਅ ਹਾਈ ਪ੍ਰੈਵਲੈਂਸ ਕੈਂਸਰ, ਬਟ ਜਿਹੜਾ ਆਪਣੇ ਆਊਟ ਆਫ ਆਲ ਦ ਕੈਂਸਰਸ ਜਿਹੜੇ ਹੈਗੇ, ਉਹਦੇ 'ਚੋਂ ਆਪਣੇ ਫॉर ਦ ਵੈਸਟਰਨ ਇਨ ਦ ਵੈਸਟਰਨ ਵਰਲਡ ਇਹ ਨੰਬਰ 1 ਹੈ।
ਇਹਦੇ ਰਿਸਕ ਜਿਹੜੇ ਸਾਈਨਸ ਹੋ ਸਕਦੇ ਆ, ਜਿਹੜੇ अर्ਲੀ ਸਾਈਨਸ ਐਂਡ ਸਿੰਪਟਮਸ ਹੈ, ਦੇ ਆਰ ਦ ਕੀ ਫੈਕਟਰ ਜਿਹੜੇ ਅਸੀਂ ਕਹਿੰਦੇ ਆ ਪੇਸ਼ੈਂਟਸ ਨੂੰ ਕਿ ਜੇ ਤੁਹਾਨੂੰ ਕਦੇ ਆਪ ਸਾਈਨਸ ਐਂਡ ਸਿੰਪਟਮਸ ਆਏ, ਤੁਸੀਂ ਇਹਦੇ ਬਾਰੇ ਸੋਚਣਾ ਜ਼ਰੂਰ ਹੈ। ਐਂਡ ਜਦੋਂ ਅਸੀਂ ਡਾਕਟਰਸ ਨੂੰ, ਜਿਹੜੇ ਫੈਮਿਲੀ ਡਾਕਟਰਸ ਨੂੰ ਹੋ ਗਏ ਜਾਂ ਗਾਇਨੋਕੋਲੋਜਿਸਟ ਨੂੰ ਕਹਿ ਦਿੰਦੇ ਆ, ਉਹਨਾਂ ਦੀ ਟੀਚਿੰਗ ਅਸੀਂ ਆਹ ਕਹਿੰਦੇ ਆ ਕਿ ਜੇ ਪੇਸ਼ੈਂਟ ਇਸ ਸਾਈਨ ਨਾਲ ਆਇਆ ਹੈ ਤੇ ਦ ਨੰਬਰ 1 ਥਿੰਗ ਯੂ ਸ਼ੁੱਡ ਬੀ ਥਿੰਕਿੰਗ ਆਫ ਇਜ਼ uterine cancer and it is uterine cancer until proven otherwise. ਸੋ ਸਾਡੀ ਜਿਹੜੀ ਸਾਊਥ ਏਸ਼ੀਅਨ ਕਮਿਊਨਿਟੀ ਹੈਗੀ ਹੈ ਡਾਕਟਰ, ਉਹਦੇ ਵਿੱਚ ਜਿਹੜਾ ਯੂਟਰਾਈਨ ਕੈਂਸਰ ਹੈ ਬਹੁਤ ਕਾਮਨ ਹੈ। ਕਾਮਨ ਇਸ ਕਰਕੇ ਆ ਬਿਕੋਜ਼ ਜਿਹੜੀ ਇਹ ਜੇ ਤੁਸੀਂ ਯੂਟਰਾਈਨ ਕੈਂਸਰ ਦੀਆਂ ਥੋੜ੍ਹੀਆਂ ਰਿਸਕ ਫੈਕਟਰਸ ਦੇਖੋਗੇ, ਜਿਵੇਂ ਡਾਇਬੀਟੀਜ਼ ਹੋ ਗਈ, ਡਾਇਬੀਟੀਜ਼ ਇਜ਼ ਅ ਵੈਰੀ ਬਿਗ ਰਿਸਕ ਫੈਕਟਰ, ਜਾਂ ਤੁਸੀਂ ਈਵਨ ਪ੍ਰੀ ਡਾਇਬੀਟੀਜ਼ ਕਹਿ ਲਓ, ਜਿਵੇਂ ਗਲੂਕੋਸ ਇੰਟੋਲਰੈਂਸ ਕਹਿ ਲਓ, ਦੈਟ ਇਜ਼ ਅ ਰਿਸਕ ਫੈਕਟਰ ਫॉर ਡਿਵੈਲਪਿੰਗ ਐਂਡੋਮੀਟਰੀਅਲ ਕੈਂਸਰ। ਐਜ਼ ਅ ਬੇਸਲਾਈਨ, ਐਜ਼ ਅ ਪਾਰਟ ਆਫ ਪਾਪੂਲੇਸ਼ਨ ਲੈਵਲ, ਜਿਹੜੀ ਆਪਣੀ ਸਾਊਥ ਏਸ਼ੀਅਨ ਪਾਪੂਲੇਸ਼ਨ ਕਹਿ ਲਓ, ਉਹਦੇ 'ਚ ਡਾਇਬੀਟੀਜ਼ ਐਂਡ ਪ੍ਰੀ ਡਾਇਬੀਟੀਜ਼ ਕਾਫੀ ਜ਼ਿਆਦਾ ਹੈ, ਅਤੇ ਉਹਦੇ ਕਰਕੇ ਦਿਸ ਕੈਂਸਰ ਬਿਕਮਸ ਅ ਵੈਰੀ ਹਾਈ ਪ੍ਰੈਵਲੈਂਟ ਕੈਂਸਰ ਇਨ ਆਰ ਪਾਪੂਲੇਸ਼ਨ। ਦੂਜੀ ਜਿਹੜੀ ਤੁਸੀਂ ਓਬੀਸਿਟੀ ਕਹਿ ਲਓ, ਮੋਟਾਪਾ ਕਹਿ ਲਓ, ਉਹ ਵੀ ਥੋੜ੍ਹਾ ਸਾਡੀ ਬਿਕੋਜ਼ ਅਗੇਨ ਡਾਇਟ ਰਿਲੇਟਡ ਹੈ, ਉਹਦੇ ਕਰਕੇ ਜ਼ਿਆਦਾ ਹੈ। ਅਗੇਨ ਦਿਸ ਇਜ਼ ਅ ਹਾਈ ਰਿਸਕ ਫੈਕਟਰ। ਦੇਰ ਆਰ ਸਮ ਐਂਸਲਰੀ ਫੀਚਰਸ ਜਿਹਦੇ ਕਰਕੇ ਵੀ ਆਪਣੀ ਪਾਪੂਲੇਸ਼ਨ 'ਚ ਇਸ ਕੈਂਸਰ ਦੀ ਥੋੜ੍ਹੀ ਜ਼ਿਆਦਾ ਪ੍ਰੈਵਲੈਂਸ ਆ ਜਾਂਦੀ ਹੈ। ਉਹ ਆ ਜਾਂਦੀ ਹੈ ਅਵੇਅਰਨੈਸ ਕਰਕੇ, ਬਿਕੋਜ਼ ਅਵੇਅਰਨੈਸ ਹੁੰਦੀ ਨਹੀਂ ਹੈ ਅਤੇ ਪੇਸ਼ੈਂਟਸ ਕਾਫੀ ਜਿਹੜੇ अर्ਲੀ ਸਾਈਨਸ ਐਂਡ ਸਿੰਪਟਮਸ ਹੈ ਉਹ ਇਗਨੋਰ ਕਰ ਲੈਂਦੇ ਆ, ਉਹ ਸੋਚਦੇ ਹੀ ਨਹੀਂ ਇਹਦੇ ਬਾਰੇ ਕਿ ਇਹ ਵੀ ਕੋਈ ਚੀਜ਼ ਤੇ ਸਾਡੇ ਬਾਰੇ ਸੋਚਣਾ, ਇਹ ਜਿਹੜੀ ਕੈਂਸਰ ਹੋ ਸਕਦਾ ਹੈ। ਐਂਡ ਉਹਦੇ ਕਰਕੇ ਜਿਹੜਾ अर्ਲੀ ਡਿਟੈਕਸ਼ਨ ਫੇਜ਼ ਹੁੰਦਾ ਹੈ ਤਾਂ ਕਿ ਜਿਹੜਾ ਉਹ ਨਿਕਲ ਜਾਂਦਾ ਹੈ ਅਤੇ ਥੋੜ੍ਹੀ ਐਡਵਾਂਸ ਸਟੇਜ 'ਤੇ ਕੈਂਸਰ ਡਾਇਗਨੋਸ ਹੁੰਦਾ ਹੈ। ਔਰ ਜਿਵੇਂ ਤੁਸੀਂ ਕਿਹਾ ਕਿ ਬਹੁਤੀ ਵਾਰੀ ਅਸੀਂ ਸੋਚਦੇ ਹੀ ਨਹੀਂ ਹਾਂ ਜਦੋਂ ਉਹ ਸਾਈਨ ਅਤੇ ਸਿੰਪਟਮਸ ਹੁੰਦੇ ਆ। ਡਾਕਟਰ ਅੱਗੇ ਚੱਲ ਕੇ ਆਪਾਂ ਗੱਲ ਕਰਾਂਗੇ ਵੀ ਕਿਹੜੇ ਸਾਈਨਸ ਅਤੇ ਸਿੰਪਟਮਸ ਹੈਗੇ ਜਿਨ੍ਹਾਂ 'ਤੇ ਵਿਚਾਰ ਕਰਨਾ ਚਾਹੀਦਾ। ਪਰ ਜੇ ਆਪਾਂ ਕਹੀਏ ਵੀ ਇਹਦਾ ਕਾਜ਼ ਕੀ ਹੈਗਾ, ਕਿਉਂ ਹੁੰਦਾ ਜੀ ਇਹ? ਜੇ ਐਂਡੋਮੀਟਰੀਅਲ ਕੈਂਸਰ, ਜਿਹੜੇ ਬੱਚਾਦਾਨੀ ਦੇ ਕੈਂਸਰ ਦੀ ਗੱਲ ਕਰੀਏ, ਜਿਹੜਾ ਮੈਜੋਰਿਟੀ ਆਫ ਦ ਰੀਜ਼ਨਸ ਹੁੰਦੇ ਆ ਉਹਨੂੰ ਕਹਿੰਦੇ ਅਸੀਂ ਸਪੋਰੈਡਿਕ ਕੈਂਸਰ। ਸਪੋਰੈਡਿਕ ਮਾਨੇ ਕਿ ਇਹਦੇ ਲਈ ਕੋਈ ਜੈਨੇਟਿਕ ਰੀਜ਼ਨ ਨਹੀਂ ਹੈ, ਇਹਦਾ ਕੋਈ ਨਹੀਂ ਹੈ ਕਿ ਤੁਹਾਡੇ ਕੋਲ ਜੀਨ ਮਿਊਟੇਸ਼ਨ ਆਈ ਹੈ ਅਤੇ ਉਹਦੇ ਕਰਕੇ ਤੁਹਾਨੂੰ ਕੈਂਸਰ ਹੋਇਆ। ਇਨ ਅ ਮਾਈਨੋਰਿਟੀ ਕਹਿੰਦਾ ਥੋੜ੍ਹੀ ਪਾਪੂਲੇਸ਼ਨ, ਇੱਕ ਇਹੋ ਜਿਹੇ ਲੋਕ ਵੀ ਹੁੰਦੇ ਆ ਜਿਨ੍ਹਾਂ 'ਚ ਇਹ ਜੈਨੇਟਿਕ ਪ੍ਰੀਡਿਸਪੋਜੀਸ਼ਨ ਹੁੰਦੀ ਹੈ। ਉਹ ਜੈਨੇਟਿਕ ਪ੍ਰੀਡਿਸਪੋਜੀਸ਼ਨਸ ਹੁੰਦੇ ਆ ਸਰਟਨ ਜਿਹੜੇ ਅਸੀਂ ਸਿੰਡਰੋਮਸ ਕਹਿੰਦੇ, ਜਿਵੇਂ ਇੱਕ ਲਿੰਚ ਸਿੰਡਰੋਮ ਨਾਂ ਦੀ ਚੀਜ਼ ਹੈ। ਉਹਦੇ 'ਚ ਜਿਹੜੇ ਤੁਹਾਡੇ ਅਰਾਊਂਡ 4 ਜੀਨਸ ਹੁੰਦੇ ਆ, ਜਿਹੜੇ ਉਹਨਾਂ 'ਚ ਜੇ ਮਿਊਟੇਸ਼ਨ ਆ ਜਾਏ ਅਤੇ ਥੋੜ੍ਹਾ ਜਿਹੜਾ DNA ਮਿਸਮੈਚ ਰਿਪੇਅਰ, ਜਿਹੜਾ DNA ਨੂੰ ਰਿਪੇਅਰ ਕਰਨ ਦੀ ਬੋਡੀ ਦੀ ਤਾਕਤ ਹੈ ਉਹ ਘੱਟ ਜਾਂਦੀ ਹੈ। ਐਂਡ ਉਹਦੇ ਕਰਕੇ ਕੀ ਹੁੰਦਾ ਹੈ ਕਿ ਇੱਕ ਫੈਮਿਲੀ ਆਫ ਕੈਂਸਰਸ ਕਹਿ ਸਕਦੇ ਹਾਂ ਅਸੀਂ, ਜਿਹੜੇ ਡਿਵੈਲਪ ਕਰ ਸਕਦੇ ਹਾਂ। ਉਹਨਾਂ ਜਿਹੜੇ ਫੈਮਿਲੀ ਆਫ ਕੈਂਸਰਸ ਹੈ, ਉਹਨਾਂ 'ਚ ਜੋ ਟਾਪ 2 ਦੇ ਜਿਹੜੇ ਕੈਂਸਰ ਹੈ ਉਹ ਹੈਗਾ ਇੱਕ ਐਂਡੋਮੀਟਰੀਅਲ ਕੈਂਸਰ ਅਤੇ ਦੂਜਾ ਹੈ ਕੋਲਨ ਕੈਂਸਰ। ਠੀਕ ਹੈ। ਸੋ ਦਿਸ ਇਜ਼ ਆਫਨ, ਜਿਹੜਾ ਅਸੀਂ ਲਿੰਚ ਸਿੰਡਰੋਮ ਦੀ ਗੱਲ ਕਰਦੇ ਹਾਂ, ਦੀਜ਼ ਆਰ ਆਫਨ ਦ ਸੈਂਟੀਨਲ ਕੈਂਸਰਸ, ਕਿ ਸਭ ਤੋਂ ਪਹਿਲਾਂ ਕੈਂਸਰ ਜਿਹੜੀ ਫੈਮਿਲੀ 'ਚ ਹੋਊਗਾ ਆ ਹੋਣਗੇ, ਜਾਂ ਤਾਂ ਕੋਲਨ ਕੈਂਸਰ ਹੋਊਗਾ ਜਾਂ ਐਂਡੋਮੀਟਰੀਅਲ ਕੈਂਸਰ ਹੋਊਗਾ। ਥੋੜ੍ਹੀਆਂ ਘੱਟ ਕਾਊਡਨ ਸਿੰਡਰੋਮ ਇੱਕ ਹੋਰ ਹੈ, ਉਹਦੇ 'ਚ P10 ਮਿਊਟੇਸ਼ਨ ਹੈ, ਡਿਫਰੈਂਟ ਤਰ੍ਹਾਂ ਦੀ ਮਿਊਟੇਸ਼ਨ ਹੁੰਦੀਆਂ, ਉਹਦੇ ਕਰਕੇ ਵੀ ਥੋੜ੍ਹੀ ਜੈਨੇਟਿਕ ਪ੍ਰੀਡਿਸਪੋਜੀਸ਼ਨਸ ਆ ਜਾਂਦੀਆਂ। ਦੈਨ ਇਨਵਾਇਰਮੈਂਟਲ ਕੋਈ ਫੈਕਟਰਸ ਆ ਜਾਂਦੇ, ਜਿਵੇਂ ਕਿਸੇ ਪੇਸ਼ੈਂਟ ਨੂੰ ਬ੍ਰੈਸਟ ਕੈਂਸਰ ਦੀ ਹਿਸਟਰੀ ਆ। ਹੁਣ ਜਿਵੇਂ ਬ੍ਰੈਸਟ ਕੈਂਸਰ ਲਈ ਕਈ ਦਫਾ ਤੁਸੀਂ ਜਿਹੜੀਆਂ ਦਵਾਈਆਂ ਲੈਂਦੇ ਹੋ, ਜਿਹੜੀਆਂ ਟਮੋਕਸਿਫਨ ਨਾਂ ਦੀ ਇੱਕ ਦਵਾਈ ਹੈ, ਉਹਦੇ ਕਰਕੇ ਯੂਟਰਾਈਨ ਕੈਂਸਰ ਥੋੜ੍ਹਾ ਵੱਧ ਸਕਦਾ ਹੈ। ਠੀਕ ਹੈ, ਸੋ ਉਹਦੇ 'ਚ ਤੁਹਾਨੂੰ ਡਾਇਰੈਕਟ ਬ੍ਰੈਸਟ ਕੈਂਸਰ ਨਾਲ ਥਰੂ ਲਿੰਕ ਬਣਦਾ ਹੈ, ਨਾਟ ਥਰੂ ਐਨ ਇੰਡੀਪੈਂਡੈਂਟ ਰਿਸਕ ਫॉर ਐਂਡੋਮੀਟਰੀਅਲ। ਡਾਕਟਰ ਸਾਨੂੰ ਇਹ ਦੱਸੋ ਜੀ, ਜਿਹੜੇ ਕਾਮਨ ਸਿੰਪਟਮਸ ਹੈਗੇ ਆ, ਜਿਵੇਂ ਇੱਕ ਕੋਈ ਲੇਮੈਨ ਹੈ ਘਰ ਬੈਠਾ, ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ, ਆਪਾਂ ਬਹੁਤੀ ਸਾਇੰਸ ਨਹੀਂ ਪੜ੍ਹਦੇ, ਜਾਂ ਸਾਡੇ ਘਰਾਂ ਦੇ ਵਿੱਚ ਜਿਹੜੀਆਂ ਬਜ਼ੁਰਗ ਔਰਤਾਂ ਨੇ, ਸਾਡੀਆਂ ਨਾਨੀਆਂ, ਦਾਦੀਆਂ, ਮਦਰਸ, ਕਿਹੜੇ ਸਿੰਪਟਮਸ ਉਹ ਦੇਖਣ ਤੇ ਉਹਨਾਂ ਨੂੰ ਇਹ ਲੱਗੇ ਕਿ ਨਹੀਂ, ਇਹ ਹੁਣ ਕੁਛ ਰੈੱਡ ਫਲੈਗ ਹੈਗਾ, ਸਾਨੂੰ ਡਾਕਟਰ ਕੋਲ ਜਾਣਾ ਚਾਹੀਦਾ? ਇਹਦੇ 'ਚ ਨੰਬਰ 1 ਸਾਈਨ ਜਿਹੜਾ ਕਹਿ ਲਓ ਜਾਂ ਤੁਸੀਂ ਸਿੰਪਟਮ ਕਹਿ ਲਓ, ਇਜ਼ ਜਿਹਨੂੰ ਅਸੀਂ ਕਹਿੰਦੇ ਡਿਸਫੰਕਸ਼ਨਲ ਯੂਟਰਾਈਨ ਬਲੀਡਿੰਗ, ਐਬਨੋਰਮਲ ਯੂਟਰਾਈਨ ਬਲੀਡਿੰਗ। ਜਦੋਂ ਕੋਈ ਔਰਤ 'ਤੇ ਜਦੋਂ ਪੀਰੀਅਡਸ ਹੁੰਦੇ ਆ, ਨੋਰਮਲ ਜਿਹੜਾ ਪੀਰੀਅਡ ਤੁਸੀਂ ਕਹਿ ਲਓ ਇਜ਼ ਅ ਸਿਕਲੀਕਲ ਪੀਰੀਅਡ, ਅਰਾਊਂਡ 28 to 30 ਡੇ ਮੈਂਸਟਰੁਅਲ ਸਾਈਕਲ ਹੁੰਦਾ ਹੈ, ਕਿ ਐਵਰੀ 28 to 30 ਡੇ ਤੁਹਾਨੂੰ ਜਿਹੜੀ ਬਲੀਡਿੰਗ ਹੁੰਦੀ ਆ ਫॉर ਅਬਾਊਟ 5 days, 5 to 6 days। ਦੋ ਉਹਦੇ 'ਚ ਵੇਰੀਏਸ਼ਨ ਹੁੰਦੀਆਂ, ਦਿਸ ਇਜ਼ ਦ ਨੋਰਮਲ। ਕਈਆਂ ਦੇ ਥੋੜ੍ਹੇ ਪੀਰੀਅਡਸ ਲੰਬੇ ਹੁੰਦੇ, ਕਿਹਨਾਂ ਦੇ ਛੋਟੇ ਹੋ ਜਾਂਦੇ ਆ। ਪਰ ਜੇ ਇਹਨਾਂ ਦੇ ਵਿੱਚ ਜਿਹੜੀ ਬਲੀਡਿੰਗ ਕਹਿ ਸਕਦੇ ਹਾਂ, ਜਿਹਨੂੰ ਅਸੀਂ ਕਹਿ ਸਕਦੇ ਇੰਟਰਮੈਂਸਟਰਲ ਬਲੀਡਿੰਗ ਐਂਡ ਸਪੌਟਿੰਗ, ਕਿ ਪੀਰੀਅਡਸ ਦੇ ਵਿੱਚ ਬਲੀਡਿੰਗ ਹੋ ਰਹੀ ਹੈ, ਦੈਟ ਇਜ਼ ਆਫਨ ਕੰਸੀਡਰਡ ਐਬਨੋਰਮਲ। ਇਟ ਇਜ਼ ਨੋਰਮਲ ਇਨ ਸਰਟਨ ਫੇਜ਼ਸ ਆਫ ਲਾਈਫ। ਜਿਹੜੀ ਸਰਟਨ ਫੇਜ਼ਸ ਹੁੰਦੇ ਆ, ਜਿਹੜੀਆਂ अर्ਲੀ ਮੈਨਾਰਕੀ ਜਦੋਂ ਕਹਿੰਦੇ ਅਸੀਂ, ਜਦੋਂ ਪੀਰੀਅਡਸ ਸ਼ੁਰੂ ਹੋਏ ਆ, ਜਿਹੜੀਆਂ ਬੱਚੀਆਂ ਹੁੰਦੀਆਂ 13-14 ਦੇ ਜਦੋਂ ਪਹਿਲਾਂ ਪੀਰੀਅਡਸ ਸ਼ੁਰੂ ਹੁੰਦੇ ਆ, ਦੇ ਆਰ ਆਫਨ ਇਰੈਗੂਲਰ। ਉਹਦੇ 'ਚ ਕੋਈ ਘਬਰਾਉਣ ਵਾਲੀ ਗੱਲ ਨਹੀਂ ਹੈ, that is expected, that's how ਜਿਹੜੀ ਮੈਨਾਰਕੀ ਹੈ, ਮੈਂਸੀ ਸਟਾਰਟ ਇਰੈਗੂਲਰ। ਐਂਡ ਜਿਹੜੀ ਪੈਰੀਮੈਨੋਪੌਜ਼ਲ ਹੋ ਜਾਂਦੇ ਆ, ਅਰਾਊਂਡ
ਤੁਸੀਂ ਕਹਿ ਲਓ 45 to 55 ਦਾ ਜਿਹੜਾ ਪੀਰੀਅਡ ਹੈ ਉਹਦੇ 'ਚ ਜਿਹੜੇ ਪੀਰੀਅਡ ਜਦੋਂ ਮੁੱਕਣ ਵਾਲੇ ਹੁੰਦੇ ਆ ਜਦੋਂ ਵੈਨ ਯੂ ਆਰ ਗੋਇੰਗ ਥਰੂ ਮੈਨੋਪੌਜ਼ ਉੱਥੇ ਵੀ ਤੁਹਾਡੇ ਇਰੈਗੂਲਰਿਟੀ ਆ ਜਾਂਦੀ ਹੈ ਪੀਰੀਅਡਸ ਦੀ ਬਟ ਐਜ਼ ਅ ਜਨਰਲ ਰੂਲ ਜੇ ਤੁਹਾਡੇ ਇਰੈਗੂਲਰ ਪੀਰੀਅਡਸ ਨੇ ਦੇ ਆਫਨ ਰਿਕੁਆਇਰ ਸਮ ਇਵੈਲੂਏਸ਼ਨ ਐਂਡ ਆਫਨ ਟਾਈਮਸ ਜਿਹੜੀਆਂ ਹੁੰਦੀਆਂ ਦੇ ਕੈਨ ਬੀ ਅ ਲੋਟ ਆਫ ਬਿਨਾਈਨ ਰੀਜ਼ਨਸ ਅਸੀਂ ਕਹਿ ਸਕਦੇ ਹਾਂ ਕਈ ਦਫਾ ਪੋਲਿਪਸ ਹੁੰਦੀਆਂ ਪੋਲਿਪਸ ਕਰਕੇ ਪੀਰੀਅਡਸ ਇਰੈਗੂਲਰ ਹੋ ਸਕਦੇ ਉਹਦੇ ਲਈ ਸਪੌਟਿੰਗ ਹੋ ਸਕਦੀ ਹੈ ਕਈ ਦਫਾ ਲਿਊਟੀਅਲ ਫੇਜ਼ ਡਿਫੈਕਟਸ ਹੋ ਜਾਂਦੇ ਆ ਇਨ ਦੀ ਓਵਰੀਜ਼ ਦੇ ਓਵਰੀਜ਼ ਨੀਡ ਸਰਟਨ ਸਪੋਰਟ ਬਟ ਐਜ਼ ਅ ਜਨਰਲ ਰੂਲ ਜੇ ਤੁਹਾਡੇ ਕੋਈ ਐਬਨੋਰਮਲ ਬਲੀਡਿੰਗ ਹੈ ਦਿਸ ਸ਼ੁੱਡ ਬੀ ਸਮਥਿੰਗ ਆਲਵੇਜ਼ ਸੋਚਣਾ ਚਾਹੀਦਾ ਅਤੇ ਡਾਕਟਰ ਕੋਲ ਜਾਣਾ ਚਾਹੀਦਾ ਜਿਹੜਾ ਨੰਬਰ 1 ਸਿੰਪਟਮ ਜੇ ਕਹੂੰਗਾ ਜੋ ਕਦੇ ਇਗਨੋਰ ਨਹੀਂ ਕਰਨਾ ਚਾਹੀਦਾ ਉਹ ਅਸੀਂ ਕਹਿੰਦੇ ਹਾਂ ਪੋਸਟ ਮੈਨੋਪੌਜ਼ਲ ਬਲੀਡਿੰਗ ਐਂਡ ਸਪੌਟਿੰਗ ਜਿਹੜਾ ਮੈਨੋਪੌਜ਼ ਦੀ ਡੈਫੀਨੇਸ਼ਨ ਹੈ ਤੁਸੀਂ ਦੇਖੋ ਜੇ ਐਵਰੇਜ ਏਜ ਆਫ ਮੈਨੋਪੌਜ਼ ਇਜ਼ 52 ਜੇ 52 ਤੇ most women will go through menopause. Now, average ਦਾ ਮਤਲਬ ਹੈ 50% will be above, 50% will be below. ਐਂਡ ਜੇ ਤੁਸੀਂ 1 ਸਾਲ ਹੋ ਗਿਆ ਕੋਈ ਪੀਰੀਅਡ ਨਹੀਂ ਆਏ ਉਹਦੇ ਬਾਅਦ ਉਹ ਡੈਫੀਨੇਸ਼ਨ ਹੁੰਦੀ ਹੈ ਮੈਨੋਪੌਜ਼ ਦੀ ਕਿ ਐਬਸੈਂਸ ਆਫ ਪੀਰੀਅਡ ਫॉर 1 ਈਅਰ ਕਿ 1 ਸਾਲ ਜੇ ਲੰਘ ਗਿਆ ਕੋਈ ਪੀਰੀਅਡ ਨਹੀਂ ਆਇਆ ਤੇ ਉਹਦਾ ਮਤਲਬ ਹੈ ਹੁਣ ਤੁਸੀਂ ਮੈਨੋਪੌਜ਼ ਚ ਠੀਕ ਹੈ ਉਹਦੇ ਬਾਅਦ ਜੇ ਕਦੇ ਵੀ ਕੋਈ ਬਲੀਡਿੰਗ ਐਂਡ ਸਪੌਟਿੰਗ ਹੋਈ ਹੈ ਇਹਦਾ ਨੰਬਰ 1 ਰੀਜ਼ਨ ਯੂ ਸ਼ੁੱਡ ਆਲਵੇਜ਼ ਬੀ ਥਿੰਕਿੰਗ ਆਫ ਇਜ਼ ਐਂਡੋਮੀਟਰੀਅਲ ਕੈਂਸਰ ਐਂਡ ਇੱਥੇ ਜਿਹੜੀਆਂ ਅਸੀਂ ਮੈਂ ਦੇਖਿਆ ਜਿਹੜੀਆਂ ਅਸੀਂ ਪੰਜਾਬੀ ਪਾਪੂਲੇਸ਼ਨ ਹੈ ਜਾਂ ਤੁਸੀਂ ਜਦੋਂ ਅਸੀਂ ਪ੍ਰੈਕਟਿਸ ਕਰਦੇ ਹਾਂ ਇਹ ਸਿੰਪਟਮ ਆਫਨ ਇਗਨੋਰ ਕਰ ਦਿੰਦੇ ਆ ਪੇਸ਼ੈਂਟਸ ਬਿਕੋਜ਼ ਉਹ ਸੋਚਦੇ ਆ ਕਿ ਮੇਰੇ ਤੋਂ ਪੀਰੀਅਡ ਸਾਰੀ ਉਮਰ ਹੀ ਹੋਈ ਸੀ ਐਂਡ ਪਿਛਲੇ 5 ਸਾਲਾਂ ਤੋਂ ਮੇਰੇ ਇਰੈਗੂਲਰ ਸੀ ਤਾਂ ਆ ਕੋਈ ਗੱਲ ਨਹੀਂ ਵੱਡੀ ਗੱਲ ਨਹੀਂ ਹੈ ਜੇ ਪੀਰੀਅਡ ਫਿਰ ਤੋਂ ਸ਼ੁਰੂ ਹੋ ਗਏ ਐਂਡ ਜੇ ਸਾਲ ਬਾਅਦ ਫਿਰ ਤੋਂ ਬਲੀਡਿੰਗ ਸਪੌਟਿੰਗ ਸ਼ੁਰੂ ਹੋਈ ਹੈ ਉਹਨੂੰ ਕਦੇ ਇਗਨੋਰ ਨਹੀਂ ਕਰਨਾ ਚਾਹੀਦਾ ਉਹਨੂੰ ਪੱਕਾ ਡਾਕਟਰ ਕੋਲ ਜਾਣਾ ਹੈ ਤੁਸੀਂ ਉਹਦੀਆਂ ਬਾਇਓਪਸੀਜ਼ ਹੋਣੀਆਂ ਚਾਹੀਦੀਆਂ ਅਲਟਰਾਸਾਊਂਡ ਹੋਣੇ ਚਾਹੀਦੇ ਕਈ ਦਫਾ MRI ਵੀ ਕਰਨਾ ਮੈਂ ਤੁਹਾਨੂੰ ਇਹ ਪੁੱਛਣਾ ਸੀ ਕਿ ਜਦੋਂ ਕਿਸੇ ਨੂੰ ਮੈਨੋਪੌਜ਼ ਹੋ ਗਿਆ ਉਸ ਤੋਂ ਬਾਅਦ ਉਹਨਾਂ ਨੇ 1 ਸਾਲ ਬਾਅਦ ਨੋਟ ਕੀਤਾ ਵੀ ਉਹਨਾਂ ਨੂੰ ਸਪੌਟਿੰਗ ਹੋ ਰਹੀ ਹੈ ਜਾਂ ਉਹਨਾਂ ਨੂੰ ਬਲੀਡਿੰਗ ਹੋ ਰਹੀ ਹੈ ਜਦੋਂ ਡਾਕਟਰ ਕੋਲ ਜਾਂਦੇ ਆ ਫਿਰ ਕੀ ਟੈਸਟ ਉਹਨਾਂ ਨੂੰ ਕਰਾਉਣੇ ਪੈਂਦੇ ਜਿਹੜਾ ਸਭ ਤੋਂ ਪਹਿਲਾਂ ਚੀਜ਼ ਤਾਂ ਹੁੰਦੀ ਹੈ ਜੀ ਫਿਜ਼ੀਕਲ ਐਗਜ਼ਾਮੀਨੇਸ਼ਨ ਠੀਕ ਹੈ ਐਂਡ ਇੱਥੇ ਜਿਹੜੀ ਪੇਸ਼ੈਂਟ ਅਵੇਅਰਨੈਸ ਮੈਂ ਪੇਸ਼ੈਂਟ ਐਡਵੋਕੇਸੀ ਨੂੰ ਕਰੂੰਗਾ ਇੱਥੇ ਇਹ ਜੇ ਤੁਹਾਡੇ ਕੋਲ ਸਿੰਪਟਮ ਕੋਲ ਤੁਸੀਂ ਡਾਕਟਰ ਕੋਲ ਜਾਂਦੇ ਕਦੇ ਵਰਚੁਅਲ ਅਪੁਆਇੰਟਮੈਂਟ ਨਹੀਂ ਕਰਨੀ ਕਿ ਜੇ ਤੁਸੀਂ ਫੋਨ 'ਤੇ ਕਰੋਗੇ ਉੱਥੇ ਤੁਹਾਡਾ ਫਿਜ਼ੀਕਲ ਐਗਜ਼ਾਮ ਨਹੀਂ ਹੋਣਾ ਠੀਕ ਹੈ ਇਹਦੇ 'ਚ ਤੁਸੀਂ ਇਨਸਿਸਟ ਕਰਨਾ ਹੈ ਕਿ ਮੈਂ ਡਾਕਟਰ ਕੋਲ ਕਿ ਮੈਂ ਇਨ ਪਰਸਨ ਵਿਜ਼ਿਟ ਚਾਹੀਦੀ ਹੈ ਕਿਉਂਕਿ ਮੈਨੂੰ ਫਿਜ਼ੀਕਲ ਐਗਜ਼ਾਮੀਨੇਸ਼ਨ ਕਰਨਾ ਠੀਕ ਹੈ ਦੂਜਾ ਫਿਜ਼ੀਕਲ ਐਗਜ਼ਾਮੀਨੇਸ਼ਨ ਇਜ਼ ਇੰਪੋਰਟੈਂਟ ਠੀਕ ਹੈ ਇੱਥੇ ਕੀ ਆ ਜਾਂਦੇ ਆ ਉੱਥੇ ਅਸੀਂ ਦੇਖਿਆ ਕਈ ਦਫਾ ਬੈਰੀਅਰਸ ਆ ਜਾਂਦੇ ਬਿਕੋਜ਼ ਆਫ ਦਾ ਜੈਂਡਰ ਆਫ ਦਾ ਫਿਜ਼ੀਸ਼ੀਅਨ ਠੀਕ ਹੈ ਤੁਸੀਂ ਦੇਖ ਲਓ ਜੇ ਤੁਹਾਡਾ ਫੈਮਿਲੀ ਡਾਕਟਰ ਮੇਲ ਫੈਮਿਲੀ ਡਾਕਟਰ ਹੈ ਕਈ ਦਫਾ ਪੇਸ਼ੈਂਟਸ ਅਨਕੰਫਰਟੇਬਲ ਹੁੰਦੇ ਆ ਕਿ ਪੈਲਵਿਕ ਐਗਜ਼ਾਮ ਨਹੀਂ ਕਰਾਉਣਾ ਠੀਕ ਹੈ ਉਹ ਕਹਿ ਦੇਣਗੇ ਨਾ ਕਰ ਦੇਣਗੇ ਉਹਦੇ ਲਈ ਉਹਦੇ 'ਚ ਉਹ ਪੇਸ਼ੈਂਟਸ ਆਈ ਥਿੰਕ ਆਪ ਦਾ ਹੀ ਨੁਕਸਾਨ ਕਰਾ ਰਹੇ ਹਨ ਆਈ ਥਿੰਕ ਤੁਸੀਂ ਐਗਜ਼ਾਮੀਨੇਸ਼ਨ ਕਰਾਉਣਾ ਚਾਹੀਦਾ ਜੇ ਤੁਸੀਂ ਅਨਕੰਫਰਟੇਬਲ ਹੋ ਕਈ ਦਫਾ ਆਫਨ ਟਾਈਮਸ ਵਿਦ ਦ ਮੇਲ ਡਾਕਟਰ ਤੁਸੀਂ ਕਹਿ ਸਕਦੇ ਹੋ ਕਿ ਸ਼ੈਪਰੋਨ ਲੈ ਲਓ ਤੁਸੀਂ ਕਈ ਦਫਾ ਜਿਹੜੀ MOA ਹੁੰਦੀ ਹੈ ਨਰਸ ਆ ਜਾਂਦੀ ਹੈ ਜਾਂ ਤੁਸੀਂ ਕਹਿ ਦਿਓ ਕਿ ਮੈਨੂੰ ਰੈਫਰ ਕਰ ਦਿਓ ਟੂ ਅ ਫੀਮੇਲ ਗਾਇਨੋਕੋਲੋਜਿਸਟ ਔਰ ਅ ਫੀਮੇਲ ਫੈਮਿਲੀ ਫਿਜ਼ੀਸ਼ੀਅਨ ਬਟ ਦ ਕੀ ਇਜ਼ ਯੂ ਨੀਡ ਟੂ ਹੈਵ ਅ ਪੈਲਵਿਕ ਐਗਜ਼ਾਮੀਨੇਸ਼ਨ ਜਦੋਂ ਇੱਕ ਵਾਰੀ ਪੈਲਵਿਕ ਐਗਜ਼ਾਮੀਨੇਸ਼ਨ ਹੋ ਗਿਆ ਦੂਜੇ ਬਾਅਦ ਤੁਹਾਡਾ ਪੈਪਸਮੀਅਰ ਅਪ ਟੂ ਡੇਟ ਹੋਣਾ ਚਾਹੀਦਾ ਹੈ ਬਿਕੋਜ਼ ਸਾਰੀ ਬਲੀਡਿੰਗ ਹਮੇਸ਼ਾ ਯੂਟਰਾਈਨ ਕੈਂਸਰ ਦੀ ਵੀ ਨਹੀਂ ਹੋ ਸਕਦੀ ਸਰਵਿਕਸ ਕੈਂਸਰ ਦੀ ਵੀ ਹੋ ਸਕਦੀ ਸੋ ਯੂ ਹੈਵ ਟੂ ਹੈਵ ਅ ਪੈਪਸਮੀਅਰ ਐਂਡ ਉਹਦੇ ਬਾਅਦ ਜੇ ਸਭ ਕੁਛ ਨੋਰਮਲ ਆਇਆ ਹਾਲੇ ਥਿੰਗ ਐਗਜ਼ਾਮੀਨੇਸ਼ਨਸ ਫਿਰ ਦ ਨੈਕਸਟ ਥਿੰਗ ਵੀ ਆਫਨ ਰეკਮੈਂਡ ਜਿਹੜੀ ਹੁੰਦੀ ਹੈ ਐਜ਼ ਐਨ ਐਂਡੋਮੀਟਰੀਅਲ ਬਾਇਓਪਸੀ ਜਿਹੜੀ ਯੂਟਰਸ ਦੀ ਬਾਇਓਪਸੀ ਹੁੰਦੀ ਹੈ ਇਹ ਆਫਨ ਟਾਈਮਸ ਕਲੀਨਿਕ 'ਚ ਕਰ ਸਕਦੇ ਹਾਂ ਕਈ ਦਫਾ ਇਹਨੂੰ ਅਸੀਂ ਉਹਦੇ 'ਚ OR 'ਚ ਲਿਜਾ ਕੇ ਜਿਹਨੂੰ DNC ਕਹਿ ਦਿੰਦੇ ਹਾਂ ਡਾਇਲੇਸ਼ਨ ਐਂਡ ਕਿਊਰੇਟਾਜ ਉਹ ਵੀ ਕਰਨਾ ਪੈਂਦਾ ਅਤੇ ਜੇ ਇਮੇਜਿੰਗ ਜਦੋਂ ਦੇਖਣੀ ਪੈਂਦੀ ਹੈ ਇਮੇਜਿੰਗ 'ਚ ਮੋਸਟ ਕਾਮਨਲੀ ਸਟਾਰਟ ਪੈਲਵਿਕ ਅਲਟਰਾਸਾਊਂਡ ਨਾਲ ਕਰਦੇ ਹਾਂ ਕਈ ਦਫਾ MRI ਵੀ ਕਰਾਉਣਾ ਪੈਂਦਾ ਜਿਹੜੇ ਜਦੋਂ ਕੋਈ ਬੰਦਾ ਲਾਈਕ ਉਸ ਸਟੇਜ ਦੇ ਵਿੱਚ ਹੈਗਾ ਕਿ ਹਜੇ ਪੂਰਾ ਮੈਨੋਪੌਜ਼ ਨਹੀਂ ਹੋਇਆ ਪੈਰੀ ਮੈਨੋਪੌਜ਼ ਵਾਲੀ ਸਟੇਜ ਹੈਗੀ ਹੈ ਉਦੋਂ ਨਾਰਮਲ ਹੁੰਦਾ ਜੇ ਕਈਆਂ ਨੂੰ ਓਵੂਲੂਸ਼ਨ ਦੇ ਟਾਈਮ ਬਲੀਡਿੰਗ ਹੋ ਜਾਂਦੀ ਹੈ ਜਾਂ 10-15 ਦਿਨ ਬਾਅਦ ਹੋ ਜਾਂਦੀ ਹੈ ਉਹ ਨਾਰਮਲ ਹੈ ਕਿ ਉਹ ਵੀ ਇੱਕ ਰੈੱਡ ਫਲੈਗ ਹੈਗਾ ਵਾਸਟ ਮੈਜੋਰਿਟੀ ਆਫ ਦ ਟਾਈਮ ਇਟ ਇਜ਼ ਨਾਰਮਲ ਬਟ ਜੇ ਕਦੇ ਪੇਸ਼ੈਂਟ ਨੂੰ ਆਪਣੇ ਲੱਗ ਰਿਹਾ ਕਿ ਇਹ ਮੇਰਾ ਹੁਣ ਜ਼ਿਆਦਾ ਬਲੀਡਿੰਗ ਥੋੜ੍ਹੀ ਜ਼ਿਆਦਾ ਹੋ ਰਹੀ ਹੈ ਇਹ ਹੈਵੀਅਰ ਐਂਡ ਦੈਨ ਨਾਰਮਲ ਦੈਨ ਯੂ ਸ਼ੁੱਡ ਆਲਵੇਜ਼ ਸੀਕ ਐਡਵਾਈਸ ਆਫ ਜਿਹੜੇ ਮੈਂ ਕਹਿੰਦਾ ਡਾਕਟਰ ਕੋਲ ਜਾਓ ਆਪਣੇ ਉਹਨਾਂ ਨੂੰ ਪੁੱਛ ਲਓ ਐਂਡ ਇਫ ਯੂਰ ਡਾਕਟਰ ਇਜ਼ ਅਨਕੰਫਰਟੇਬਲ ਆਸਕ ਫॉर ਅ ਗਾਇਨੋਕੋਲੋਜਿਸਟ ਰੈਫਰ ਜੀ ਸੋ ਡਾਕਟਰ ਨੇ ਹੀ ਰੈਫਰ ਕਰਨਾ ਹੁੰਦਾ ਗਾਇਨੋਕੋਲੋਜਿਸਟ ਨੂੰ ਤੁਹਾਡੇ ਫੈਮਿਲੀ ਡਾਕਟਰ ਰੈਫਰ ਕਰਦੇ ਇਨ ਦ ਕੈਨੇਡੀਅਨ ਹੈਲਥ ਕੇਅਰ ਸਿਸਟਮ ਮੋਸਟ ਰੈਫਰਲਸ ਟੂ ਸਪੈਸ਼ਲਿਸਟ ਹੈਵ ਟੂ ਬੀ ਥਰੂ ਦ ਫੈਮਿਲੀ ਡਾਕਟਰ ਤੇ ਜਾਂ ਤਾਂ ਫੈਮਿਲੀ ਡਾਕਟਰ ਨਾਲ ਕਰ ਲਓ ਜੇ ਤੁਹਾਡੇ ਕੋਲ ਫੈਮਿਲੀ ਡਾਕਟਰ ਨਹੀਂ ਹੈ ਤਾਂ ਵਾਕ ਇਨ ਕਲੀਨਿਕ ਜੀ ਡਾਕਟਰ ਸਾਨੂੰ ਇਹ ਦੱਸੋ ਜੀ ਆਪਾਂ ਸਿੰਪਟਮਸ ਦੀ ਗੱਲ ਕੀਤੀ ਹੈ ਕਿਹੜੇ ਰਿਸਕ ਫੈਕਟਰਸ ਹੈਗੇ ਆ ਜੀ ਜਿਹੜੇ ਇੱਕ ਔਰਤ ਨੂੰ ਡਿਵੈਲਪ ਹੋ ਸਕਦੇ ਆ ਜੇ ਲਾਈਕ ਜੇ ਕੈਂਸਰ ਡਿਵੈਲਪ ਹੁੰਦਾ ਕਿਹੜੇ ਰਿਸਕ ਫੈਕਟਰਸ ਹੁੰਦੇ ਆ ਦੇਖੋ ਜੀ ਜਿਹੜੀਆਂ ਜਿਹੜਾ ਯੂਟਰਾਈਨ ਕੈਂਸਰ ਜਿਹਦੀ ਅਸੀਂ ਗੱਲ ਕਰ ਰਹੇ ਹਾਂ ਇਹਦੇ 'ਚ ਤੁਸੀਂ ਰਿਸਕ ਫੈਕਟਰਸ ਦੇਖੋ ਜਿਹੜਾ ਨੰਬਰ 1 ਰਿਸਕ ਫੈਕਟਰ ਅਸੀਂ ਕਹਿ ਸਕਦੇ ਹਾਂ ਇਸ ਜਿਹਨੂੰ ਕਹਿੰਦੇ ਆ ਅਨਅਪੋਜ਼ਡ ਐਸਟ੍ਰੋਜਨ
ਠੀਕ ਹੈ। ਜਿਹੜੀਆਂ ਸਾਡੀਆਂ ਓਵਰੀਜ਼ ਹੁੰਦੀਆਂ, ਓਵਰੀਜ਼ 'ਚੋਂ 2 ਤਰ੍ਹਾਂ ਦੇ ਹਾਰਮੋਨਸ ਪ੍ਰੋਡਿਊਸ ਹੁੰਦੇ ਆ, ਇੱਕ ਹੁੰਦਾ ਐਸਟ੍ਰੋਜਨ ਐਂਡ ਇੱਕ ਹੁੰਦਾ ਪ੍ਰੋਜੈਸਟਰੋਨ। ਜਿਹੜਾ ਐਸਟ੍ਰੋਜਨ ਹੁੰਦਾ ਹੈ, ਇਹ ਹੁੰਦਾ ਹੈ ਹਾਰਮੋਨ ਆਫ ਦ ਫਰਸਟ ਹਾਫ ਆਫ ਦ ਮੈਂਸਟਰਲ ਸਾਈਕਲ। ਜਿਹੜਾ ਜੇ ਤੁਸੀਂ ਦੇਖੋ 28 ਜਾਂ 30 ਡੇ ਦਾ ਮੈਂਸਟਰਲ ਸਾਈਕਲ ਹੈ, ਉਹਦੇ ਪਹਿਲਾਂ 14 ਦਿਨ ਪ੍ਰੀ ਓਵੂਲੇਸ਼ਨ ਪੀਰੀਅਡ ਇਜ਼ ਦੀ ਐਸਟ੍ਰੋਜਨ ਹੈਵੀ ਪੀਰੀਅਡ ਐਂਡ ਪੋਸਟ ਓਵੂਲੇਸ਼ਨ ਇਜ਼ ਦੀ ਪ੍ਰੋਜੈਸਟਰੋਨ ਹੈਵੀ ਪੀਰੀਅਡ। ਜਿਹੜਾ ਐਸਟ੍ਰੋਜਨ ਹੈ, ਇਹਦਾ ਐਟ ਦ ਲੈਵਲ ਆਫ ਦ ਯੂਟਰਸ ਇਹਦਾ ਇਫੈਕਟ ਹੁੰਦਾ ਹੈ ਯੂਟਰਾਈਨ ਲਾਈਨਿੰਗ ਨੂੰ ਥਿਕਨ ਕਰਨਾ, ਪ੍ਰਮੋਟ ਕਰਨਾ। ਐਂਡ ਜੇ ਯੂਟਰਸ 'ਚ ਅਨਅਪੋਜ਼ਡ ਐਸਟ੍ਰੋਜਨ ਦਿਖ ਰਹੀ ਹੈ ਜਾਂ ਇੰਬੈਲੈਂਸ ਹੈ ਬਿਟਵੀਨ ਐਸਟ੍ਰੋਜਨ ਐਂਡ ਪ੍ਰੋਜੈਸਟਰੋਨ, then the tendency to develop ਅਸੀਂ ਜਿਹਨੂੰ ਕਹਿੰਦੇ ਹਾਂ pre-cancerous changes of the endometrial hyperplasia ਉਹਦੇ ਵੱਧ ਜਾਂਦੇ ਆ। So anything that causes unopposed estrogen would be considered as a big risk factor. ਹੁਣ ਜਿਹੜੀ ਐਸਟ੍ਰੋਜਨ ਹੋ ਸਕਦੀ ਹੈ, ਇਹ ਬੋਡੀ 'ਚ ਜਾਂ ਤੁਸੀਂ ਕਹਿ ਸਕਦੇ ਹੋ ਐਕਸੋਜਨਸ ਐਸਟ੍ਰੋਜਨ ਲੈ ਸਕਦੇ ਹੋ ਜਾਂ ਐਂਡੋਜਨਸ ਐਸਟ੍ਰੋਜਨ। ਐਂਡੋਜਨਸ ਮਾਣੇ ਤੁਹਾਡੀ ਬੋਡੀ ਆਪ ਬਣਾਉਂਦੀ ਹੈ। ਅਸੀਂ ਪਹਿਲਾਂ ਐਂਡੋਜਨਸ ਐਸਟ੍ਰੋਜਨਸ ਦੀ ਗੱਲ ਕਰ ਲੈਂਦੇ ਹਾਂ। ਸੋ ਦ ਰਿਸਕ ਫੈਕਟਰਸ ਜਿਵੇਂ ਮੋਟਾਪਾ ਹੋ ਗਿਆ, ਓਬੀਸਿਟੀ, ਜਦੋਂ ਓਬੀਸ ਪੇਸ਼ੈਂਟਸ ਹੁੰਦੇ ਆ, ਸਾਨੂੰ ਪਤਾ ਹੈ ਕਿ ਉਹਨਾਂ ਦਾ ਜਿਹੜੇ ਫੈਟ ਸੈਲਸ ਨੇ, ਜਿਹੜੇ ਐਡਪੋਸ ਟਿਸ਼ੂ ਹੈ, ਉਹ ਵੀ ਐਸਟ੍ਰੋਜਨ ਬਣਾਉਂਦਾ ਹੈ। ਸੋ ਉਹਦੇ ਕਰਕੇ ਯੂ ਹੈਵ ਅ ਹਾਇਰ ਟੈਂਡੈਂਸੀ ਟੂ ਡਿਵੈਲਪ ਐਂਡੋਮੀਟਰੀਅਲ ਕੈਂਸਰ ਇਫ ਦੇਰ ਇਜ਼ ਓਬੀਸਿਟੀ। ਦੂਜੀ ਜਿਹੜੀ ਹੈ ਡਾਇਬੀਟੀਜ਼ ਹੋ ਗਈ, ਜਿਹੜੇ ਪ੍ਰੀ ਡਾਇਬੈਟਿਕ ਸਟੇਟ ਹੈ ਇਨ ਪੇਸ਼ੈਂਟਸ ਵਿਦ ਪ੍ਰੀ ਡਾਇਬੀਟੀਜ਼। ਇਹ ਤਾਂ ਇੱਕ ਐਸੋਸੀਏਸ਼ਨ ਹੁੰਦਾ ਡਾਇਬੀਟੀਜ਼ ਐਂਡ ਓਬੀਸਿਟੀ ਦੀ ਹੈ, ਬਟ ਡਾਇਬੀਟੀਜ਼ ਇਟ ਸੈਲਫ ਇਜ਼ ਐਨ ਇੰਡੀਪੈਂਡੈਂਟ ਰਿਸਕ ਫੈਕਟਰ। ਐਂਡ ਉਹਦੇ 'ਚ ਜਿਹੜੀ ਡਿਸਫੰਕਸ਼ਨਲ ਸ਼ੂਗਰ ਮੈਟਾਬੋਲਿਜ਼ਮ ਕਰ ਲਓ, ਜਿਵੇਂ ਪ੍ਰੀ ਡਾਇਬੀਟੀਜ਼ ਵੀ ਕਹਿ ਲਓ। ਸੋ ਦੈਟ ਇਜ਼ ਅਨਦਰ ਰਿਸਕ ਫੈਕਟਰ। ਦੂਜਾ, ਕਈ ਦਫਾ ਪੇਸ਼ੈਂਟਸ ਨੂੰ ਕੰਡੀਸ਼ਨਸ ਹੁੰਦੀਆਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ PCOS, ਪੋਲੀਸਿਸਟਿਕ ਓਵਰੀ ਸਿੰਡਰੋਮ। ਉਹਦੇ 'ਚ ਪੋਲੀਸਿਸਟਿਕ ਓਵਰੀਜ਼ ਕੀ ਹੁੰਦਾ ਹੈ, ਦੀ ਓਵਰੀਜ਼ ਪ੍ਰੋਡਿਊਸ ਐਸਟ੍ਰੋਜਨ ਫॉर ਦ ਫਰਸਟ ਹਾਫ, ਬਟ ਜਿਹੜਾ ਸੈਕੰਡ ਹਾਫ ਆਫ ਦ ਮੈਂਸਟਰਲ ਸਾਈਕਲ ਹੁੰਦਾ, ਜਿਹੜਾ ਪ੍ਰੋਜੈਸਟਰੋਨ ਹੈਵੀ ਫੇਜ਼ ਹੁੰਦਾ ਹੈ, ਉਹਦੇ 'ਚ ਬਿਕੋਜ਼ ਉਹਨਾਂ ਦੀਆਂ ਓਵਰੀਜ਼ ਓਵੂਲੇਟ ਨਹੀਂ ਕਰਦੀਆਂ, ਐਗ ਨਹੀਂ ਰਿਲੀਜ਼ ਕਰਦੀ, ਉਹਦੇ ਲਈ ਵਿਦਆਊਟ ਓਵੂਲੇਸ਼ਨ ਤੁਹਾਨੂੰ ਜਿਹੜਾ ਪ੍ਰੋਜੈਸਟਰੋਨ ਹੈਵੀ ਫੇਜ਼ ਹੁੰਦਾ ਹੈ ਉਹ ਮਿਲਦਾ ਨਹੀਂ ਹੈ। ਸੋ ਉਹਦੇ ਕਰਕੇ ਇਹ ਪੇਸ਼ੈਂਟਸ ਦੇ ਪੀਰੀਅਡਸ ਨਹੀਂ ਆਉਂਦੇ ਬਿਕੋਜ਼ ਉਹਨਾਂ ਨੂੰ ਪ੍ਰੋਜੈਸਟਰੋਨ ਨਹੀਂ ਦਿਖਦੀ ਹੈ। ਐਂਡ ਬਿਕੋਜ਼ ਇਟ ਸਟੇਜ਼ ਐਜ਼ ਅ ਵੈਰੀ ਹਾਈ ਐਸਟ੍ਰੋਜਨ ਹੈਵੀ ਸਟੇਟ, ਉਹਦੇ 'ਚ ਕਰਕੇ PCOS ਜਿਹੜੀ ਪੋਲੀਸਿਸਟਿਕ ਓਵਰੀ ਸਿੰਡਰੋਮ ਹੈ, ਦੇ ਆਰ ਆਲਸੋ ਐਟ ਰਿਸਕ ਫॉर ਡਿਵੈਲਪਿੰਗ ਐਂਡੋਮੀਟਰੀਅਲ ਕੈਂਸਰ। ਐਕਸੋਜਨਸ ਸੋਰਸਿਸ ਆਫ ਐਸਟ੍ਰੋਜਨ ਹੋ ਜਾਂਦੀ ਹੈ ਕਈ ਦਫਾ, ਜਿਵੇਂ ਹਾਰਮੋਨ ਰਿਪਲੇਸਮੈਂਟ ਥੈਰੇਪੀ ਲੈ ਰਹੇ ਹਾਂ। ਈਦਰ ਪੇਸ਼ੈਂਟਸ ਜੇ अर्ਲੀ ਮੈਨੋਪੌਜ਼ ਹੋ ਗਿਆ ਜਾਂ ਈਵਨ ਐਟ ਪੋਸਟ ਮੈਨੋਪੌਜ਼ ਬਹੁਤ ਜ਼ਿਆਦਾ ਵੇਜ਼ੋਮੋਟਰ ਸਿੰਪਟਮਸ ਕਹਿ ਲਓ, ਹੌਟ ਫਲੈਸ਼ਿਸ, ਨਾਈਟ ਸਵੈਟਸ ਬਹੁਤ ਜ਼ਿਆਦਾ ਸੀ, ਉਹਦੇ ਕਰਕੇ ਦੇ ਵੈਂਟ ਔਨ ਹਾਰਮੋਨ ਰਿਪਲੇਸਮੈਂਟ ਥੈਰੇਪੀ। ਐਂਡ ਜਿਹੜੀ ਹਾਰਮੋਨ ਰਿਪਲੇਸਮੈਂਟ ਥੈਰੇਪੀ, ਜੇ ਉਹਦੇ 'ਚ ਇੰਬੈਲੈਂਸ ਹੈ ਕਿ ਈਦਰ ਪ੍ਰੋਜੈਸਟਰੋਨ ਇਜ਼ ਨਾਟ ਇਨਫ ਔਰ ਟੂ ਹੈਵੀ ਔਨ ਦੀ ਐਸਟ੍ਰੋਜਨ, ਜਿਹੜੀ ਐਗਜ਼ੋਜਨਸ ਐਸਟ੍ਰੋਜਨ ਹੈ, ਉਹਦੇ ਕਰਕੇ ਵੀ ਯੂ ਕੈਨ ਡਿਵੈਲਪ ਐਂਡੋਮੀਟਰੀਅਲ ਕੈਂਸਰ। ਸੋ ਦੀਸ ਆਰ ਸਮ ਆਫ ਦ ਰਿਸਕ ਫੈਕਟਰਸ ਜਿਹੜੀ ਕਹਿ ਸਕਦੇ ਹਾਂ। ਜੇ ਤੁਸੀਂ ਪੜ੍ਹਦੇ ਹੋ ਅਦਰ ਐਕਸੋਜਨਸ ਸੋਰਸਿਸ, ਕਈ ਅਸੀਂ ਕਹਿੰਦੇ ਜਿਹਨੂੰ ਫਾਈਟੋ ਐਸਟ੍ਰੋਜਨਸ ਕਹਿ ਲੈਂਦੇ, ਸਰਟਨ ਫੂਡਸ ਜਿਵੇਂ ਸੋਏ ਬੇਸਡ ਡਾਇਟ ਹੁੰਦੀ ਹੈ, ਉਹਦਾ ਜਿਹੜਾ ਡੇਟਾ ਹੈ ਹਾਲੇ ਸਾਡੇ ਕੋਲ ਵੈਰੀ ਸਟਰੋਂਗ ਡੇਟਾ ਨਹੀਂ ਹੈ ਕਿ ਜੋ ਫਾਈਟੋ ਐਸਟ੍ਰੋਜਨਸ ਨਾਲ ਐਂਡੋਮੀਟਰੀਅਲ ਕੈਂਸਰ ਹੋ ਸਕਦਾ। ਮੈਂ ਗੱਲ ਤਾਂ ਇਹਦੇ ਲਈ ਕਰ ਰਿਹਾ ਬਿਕੋਜ਼ ਕਈ ਆਪਣੇ ਜਿਹੜੇ ਵੈਜੀਟੇਰੀਅਨ ਪੇਸ਼ੈਂਟਸ ਹੁੰਦੇ ਦੇ ਟੇਕ ਅ ਵੈਰੀ ਹਾਈ ਸੋਇਆ ਬੇਸਡ ਡਾਇਟ, ਸੋ ਉਹਨਾਂ ਨੂੰ ਕਈ ਦਫਾ ਲੱਗਦਾ ਕਿ ਇਹਦੇ ਕਰਕੇ ਐਂਡੋਮੀਟਰੀਅਲ ਕੈਂਸਰ ਹੋ ਸਕਦਾ ਕਿ ਨਹੀਂ। ਉਹਦੇ 'ਚ ਮੈਂ ਕਹਿ ਸਕਦਾ ਕਿ ਇਟਸ ਅ ਜੂਰੀ ਸਟਿਲ ਆਊਟ, ਵੀ ਡੋਂਟ ਨੋ। ਅੱਛਾ, ਪਤਾ ਨਹੀਂ। ਡਾਕਟਰ, ਇਹ ਵੀ ਕਈ ਵਾਰੀ ਸੁਣਿਆ, ਅਸੀਂ ਪੜ੍ਹਿਆ ਹੈਗਾ ਕਿ ਜਿਹੜੇ ਲੋਕਾਂ ਨੂੰ ਪ੍ਰੈਗਨੈਂਸੀ ਨਹੀਂ ਹੁੰਦੀ, ਉਹਨਾਂ ਨੂੰ ਹਾਇਰ ਰਿਸਕ ਹੁੰਦਾ ਇਸ ਕੈਂਸਰ ਦਾ। ਹਾਂਜੀ, ਦੇਖੋ ਜੀ, ਹੁਣ ਜਿਹੜੀ ਅਸੀਂ ਮੈਂ ਹਾਰਮੋਨਸ ਦੀ ਗੱਲ ਕੀਤੀ ਸੀ, ਜਿਵੇਂ ਐਸਟ੍ਰੋਜਨ ਐਂਡ ਪ੍ਰੋਜੈਸਟਰੋਨ। ਜੇ ਤੁਸੀਂ ਜਿਹੜਾ ਪ੍ਰੋਜੈਸਟਰੋਨ ਹਾਰਮੋਨ ਹੈ, ਉਹਨੂੰ ਜੇ ਤੁਸੀਂ ਡਿਵਾਈਡ ਕਰੋ ਪ੍ਰੋਜੈਸਟਰੋਨ, ਪ੍ਰੋਜੈਸਟਰੋਨ ਨੂੰ ਤਾਂ ਕਹਿੰਦੇ ਬਿਕੋਜ਼ ਇਟ ਪ੍ਰਮੋਟਸ ਜੈਸਟੇਸ਼ਨ। ਸੋ ਇਟ ਇਜ਼ ਦ ਹਾਰਮੋਨ ਆਫ ਪ੍ਰੈਗਨੈਂਸੀ। ਠੀਕ ਹੈ, ਜਦੋਂ ਪਹਿਲਾਂ ਤਾਂ ਫਰਸਟ ਹਾਫ ਜਿਹੜਾ ਹੈਗਾ ਓਵਰੀ ਪ੍ਰੋਡਿਊਸ ਕਰਦੀ ਹੈ ਪ੍ਰੋਜੈਸਟਰੋਨ, ਐਂਡ ਉਹਦੇ ਬਾਅਦ ਜਿਹੜਾ ਪਲਸੈਂਟਾ ਹੁੰਦਾ ਹੈ ਬੇਬੀ ਦਾ, ਉਹਦਾ ਜਿਹੜਾ ਪਲਸੈਂਟਾ ਟੇਕਸ ਓਵਰਸ ਐਂਡ ਦੇਰ ਇਜ਼ ਅ ਵੈਰੀ ਹਾਈ ਅਮਾਊਂਟ ਆਫ ਪ੍ਰੋਜੈਸਟਰੋਨ ਡਿਊਰਿੰਗ ਪ੍ਰੈਗਨੈਂਸੀ। ਸੋ ਜਿਹੜੇ ਪੇਸ਼ੈਂਟਸ ਦੇ ਬੇਬੀਜ਼ ਹੁੰਦੇ ਆ ਔਰ ਵੈਨ ਯੂ ਗੋ ਥਰੂ ਪ੍ਰੈਗਨੈਂਸੀ ਔਰ ਮਲਟੀਪਲ ਪ੍ਰੈਗਨੈਂਸੀਜ਼, ਜਦੋਂ ਅਸੀਂ ਕਹਿ ਦਿੰਦੇ ਮਲਟੀ ਗ੍ਰੈਵਿਡ, if you've had multiple pregnancy states, then ਉਹਦੇ ਕਰਕੇ ਤੁਹਾਡੀ ਜਿਹੜੀ ਲਾਈਫ ਟਾਈਮ ਐਕਸਪੋਜ਼ਰ ਆਫ ਪ੍ਰੋਜੈਸਟਰੋਨ goes up, and ਉਹਦੇ ਕਰਕੇ and risk of uterine cancer goes down. If for ਜਿਹੜੀਆਂ women or women who either choose not to have kids or don't want to have kids, and they never get pregnant, then they never get that high exposure to progesterone. ਤੇ ਉਹਦੇ ਕਰਕੇ because of the lifetime exposure to progesterone goes down, ਥੋੜਾ increased risk ਹੋਇਆ। ਅਦਰ ਰਿਸਕ ਫੈਕਟਰ ਜਿਹਨੂੰ ਅਸੀਂ ਕਹਿੰਦੇ ਹਾਂ अर्ਲੀ ਮੈਨਾਰਕੀ, ਲੇਟ ਮੈਨੋਪੌਜ਼, ਕਿ ਤੁਹਾਡੇ ਪੀਰੀਅਡਸ ਬਹੁਤ ਤੁਸੀਂ ਛੋਟੇ ਸੀ ਜਦੋਂ ਪੀਰੀਅਡ ਸ਼ੁਰੂ ਹੋਏ ਆ ਐਂਡ ਮੈਨੋਪੌਜ਼ ਲੇਟ ਹੋਇਆ। ਅਗੇਨ ਉਹਦੇ 'ਚ ਤੁਹਾਡਾ ਲਾਈਫ ਟਾਈਮ ਐਕਸਪੋਜ਼ਰ ਟੂ ਐਸਟ੍ਰੋਜਨਸ ਜਿਹੜੀਆਂ ਐਂਡੋਜਨਸ ਐਸਟ੍ਰੋਜਨਸ ਥਰੂ ਦੀ ਓਵਰੀਜ਼, ਦੈਟ ਗੋਜ਼ ਅਪ। ਸੋ ਦੈਟਸ ਬੀਨ ਐਸੋਸੀਏਟਡ ਵਿਦ ਦਿਸ। ਡਾਕਟਰ ਸਾਨੂੰ ਇਹ ਦੱਸੋ, ਜਿਹੜਾ ਏਜ ਹੈ ਕਿਸੇ ਇਨਸਾਨ ਦੀ, ਜਾਂ ਫੈਮਿਲੀ ਹਿਸਟਰੀ ਹੈ, ਜਾਂ ਲਾਈਫ ਸਟਾਈਲ ਹੈ, ਉਹਦਾ ਕੀ ਕੰਟਰੀਬਿਊਸ਼ਨ ਹੁੰਦਾ ਜੀ ਇਸ ਕੈਂਸਰ ਦੇ?
ਜਿਹੜਾ ਤੁਸੀਂ ਜੇ ਤੁਸੀਂ ਐਪੀਡੀਮੀਓਲੋਜੀ ਜਿਹਨੂੰ ਕਹਿ ਸਕਦੇ ਅਸੀਂ ਪੋਪੂਲੇਸ਼ਨ ਲੈਵਲ ਤੇ ਜਦੋਂ ਦੇਖੀਏ ਐਂਡੋਮੀਟਰੀਅਲ ਕੈਂਸਰ ਦਾ, ਇਹਦੀ ਐਵਰੇਜ ਏਜ 62। ਸੋ ਇਹ ਅਰਾਊਂਡ 62 ਤੇ ਜਾ ਕੇ ਤੁਹਾਨੂੰ ਪੀਕ ਇੰਸੀਡੈਂਸ ਮਿਲਦਾ ਹੈ ਫॉर ਦੀ ਐਂਡੋਮੀਟਰੀਅਲ ਕੈਂਸਰ। ਸੋ ਇਟ ਇਜ਼ ਨਾਟ ਅ ਡਿਜ਼ੀਜ਼ ਆਫ ਦ ਯੰਗ, ਆਈ ਵੁੱਡ ਸੇ। ਜਦੋਂ ਅਸੀਂ ਐਂਡੋਮੀਟਰੀਅਲ ਕੈਂਸਰ ਐਟ ਅ ਯੰਗ ਏਜ ਦੇਖਦੇ ਹਾਂ, ਦੇਖੋ 40 ਹੋ ਗਿਆ, 45 ਹੋ ਗਿਆ, ਇੱਥੇ ਦੈਨ ਵੀ ਸਟਾਰਟ ਥਿੰਕਿੰਗ ਆਫ ਏ ਜੈਨੇਟਿਕ ਪ੍ਰੀਡਿਸਪੋਜੀਸ਼ਨ, ਜਿਵੇਂ ਲਿੰਚ ਸਿੰਡਰੋਮ ਜਿਹਦੀ ਅਸੀਂ ਪਹਿਲਾਂ ਗੱਲ ਕੀਤੀ ਸੀ। ਸੋ ਇਹ ਵੈਨ ਇਟਸ ਐਟ ਅ ਯੰਗਰ ਪਾਪੂਲੇਸ਼ਨ ਅਸੀਂ ਥੋੜ੍ਹੇ ਜੈਨੇਟਿਕ ਪ੍ਰੀਡਿਸਪੋਜੀਸ਼ਨ ਦੇਖਦੇ ਹਾਂ। ਕਈ ਦਫਾ ਕੀ ਹੁੰਦਾ ਹੈ, ਦੀ ਜੈਨੇਟਿਕ ਪ੍ਰੀਡਿਸਪੋਜੀਸ਼ਨ ਜਿਹੜੀ ਆ ਉਹ ਸਾਨੂੰ ਹਾਲੇ ਟੈਸਟ ਕਰਕੇ ਪਤਾ ਨਹੀਂ ਲੱਗੀ ਆ, ਬਟ ਆਲ ਵੀ ਨੋ ਇਜ਼ ਦ ਫੈਮਿਲੀ ਹਿਸਟਰੀ, ਕਿ ਜਿਹੜਾ ਫਰਸਟ ਡਿਗਰੀ ਰਿਲੇਟਿਵ ਹੋ ਗਏ, ਜਿਹੜੇ ਫਰਸਟ ਡਿਗਰੀ ਰਿਲੇਟਿਵ ਹੋ ਗਏ, ਤੁਹਾਡੇ ਮਦਰ ਹੋ ਗਏ, ਸਿਸਟਰ ਹੋ ਗਏ, ਜੇ ਇਟਸ ਅ ਫਰਸਟ ਡਿਗਰੀ ਰਿਲੇਟਿਵ ਨੂੰ ਐਂਡੋਮੀਟਰੀਅਲ ਕੈਂਸਰ ਹੈ, ਦੈਨ ਦ ਰਿਸਕ ਆਫ ਐਂਡੋਮੀਟਰੀਅਲ ਕੈਂਸਰ ਇਨ ਅ ਪੇਸ਼ੈਂਟ ਡਜ਼ ਗੋ ਅਪ। ਸੋ ਜੇ ਤੁਸੀਂ ਕਹਿ ਲਓ ਕਿ ਪਾਪੂਲੇਸ਼ਨ ਲੈਵਲ ਤੇ 2% ਰਿਸਕ ਹੈ, ਦਿਸ ਵਿਲ ਗੋ ਅਪ ਟੂ ਅਬਾਊਟ 3 to 4%। ਠੀਕ ਹੈ, ਸੋ ਥੋੜਾ ਇਨਕਰੀਜ਼ ਰਿਸਕ ਹੁੰਦਾ, ਬਟ ਵੀ ਕਾਂਟ ਪਿਨ ਡਾਊਨ ਦੀ ਜੈਨੇਟਿਕ ਮਿਊਟੇਸ਼ਨ ਕੀ ਹੈ ਉਹਦੇ ਕਰਕੇ। So in the younger population, that's what we would see. The other thing ਜਿਹੜੀ younger population 'ਚ ਆ ਜਾਂਦੀ ਹੈ, ਜਿਵੇਂ ਮੈਂ PCOS polycystic ovary syndrome ਦੀ ਗੱਲ ਕੀਤੀ ਸੀ, ਇੱਥੇ ਬਿਕੋਜ਼ ਤੁਹਾਡਾ ਅਗੇਨ you have never had that progesterogenic phase and ovulation ਜਿਹੜੀ ਹੁੰਦੀ ਹੈ ਉਹਦੇ ਕਰਕੇ you develop it at a much younger phase. ਔਰ ਤੁਸੀਂ ਐਜ਼ ਹੁਣ ਜਿਹੜਾ ਆਪਣਾ ਤੁਸੀਂ ਇੰਨਾ ਤੁਹਾਡਾ ਐਕਸਪੀਰੀਅੰਸ ਹੈਗਾ ਇਸ ਚੀਜ਼ ਦੇ ਵਿੱਚ, ਤੁਸੀਂ ਦੇਖਦੇ ਹੋ ਵੀ ਜਿਹੜੀ ਜਨਰੇਸ਼ਨ ਆ ਰਹੀ ਹੈ, ਇਹਨਾਂ ਨੂੰ ਜ਼ਿਆਦਾ ਰਿਸਕ ਹੈ ਜਿਹੜੀ ਪਹਿਲਾਂ ਜਨਰੇਸ਼ਨ ਹੁੰਦੀ ਸੀ ਉਹਨਾਂ ਨਾਲੋਂ? ਦੇਖੋ ਜੀ, ਡਾਇਬੀਟੀਜ਼ ਤਾਂ ਹੁਣ ਆਲਮੋਸਟ ਐਪੀਡੈਮਿਕ ਲੈਵਲ ਤੇ ਚਲੀ ਗਈ ਹੈ ਆਪਣੇ, ਤੇ ਓਬੀਸਿਟੀ ਇਜ਼ ਗੋਇੰਗ ਅਪ, ਲਾਈਫ ਸਟਾਈਲਸ ਜਿਹੜੀਆਂ ਹੋਏ ਆ ਕਾਫੀ ਚੇਂਜ ਹੋਏ ਵੇ ਆ। ਸੋ ਉਹਦੇ ਕਰਕੇ ਯੂ ਕੈਨ ਮੇਕ ਐਨ ਆਰਗੂਮੈਂਟ ਕਿ ਵਿਦ ਦ ਨਿਊ ਲਾਈਫ ਸਟਾਈਲ, ਮੋਰ ਸੈਡੈਂਟਰੀ ਲਾਈਫ ਸਟਾਈਲਸ ਕਹਿ ਲਓ ਤੁਸੀਂ, ਉਹਦੇ ਕਰਕੇ there are some modifiable risk factors ਜਿਹੜੇ we are not modifying at a population level, ਜਿਹਦੇ ਕਰਕੇ ਥੋੜਾ ਰਿਸਕ ਜ਼ਿਆਦਾ ਹੋ ਰਿਹਾ। ਦੀ ਅਦਰ ਟਾਈਮ ਤੁਸੀਂ ਯੰਗਰ ਜਨਰੇਸ਼ਨ ਨੂੰ ਤੁਸੀਂ ਆਪ ਹੀ ਕਹਿ ਸਕਦੇ ਹੋ ਕਿ ਰਿਸਕ ਤਾਂ ਵੱਧ ਰਿਹਾ ਬਿਕੋਜ਼ ਅਵੇਅਰਨੈਸ ਜ਼ਿਆਦਾ ਹੈ। ਜੇ ਅਵੇਅਰਨੈਸ ਜ਼ਿਆਦਾ, ਡਾਕਟਰ ਕੋਲ ਜ਼ਿਆਦਾ ਜਾਣਗੇ, ਟੈਸਟ ਜ਼ਿਆਦਾ ਹੋਣਗੇ, ਜਦੋਂ ਟੈਸਟ ਜ਼ਿਆਦਾ ਹੋਣਗੇ ਤੁਸੀਂ ਕੈਂਸਰ ਫੜ ਲੈਣਾ। ਬਿਲਕੁਲ ਰਾਈਟ, ਇਹਦਾ ਮਤਲਬ ਆ ਨਹੀਂ ਹੈ ਕਿ ਉਹ ਯੰਗਰ ਏਜ ਕਰਕੇ ਉਹਨਾਂ ਦਾ ਕੈਂਸਰ ਵੱਧ ਰਿਹਾ, ਇਟਸ ਜਸਟ ਅਵੇਅਰਨੈਸ ਵੱਧ ਰਹੀ ਹੈ। ਦੇ ਗੋਇੰਗ ਟੂ ਦ ਡਾਕਟਰ, ਦੇ ਆਰ ਗੈਟਿੰਗ ਡਾਇਗਨੋਸਡ ਵਿਦ ਐਨ अर्ਲੀ ਸਟੇਜ। ਇਹਦੇ 'ਚ ਕਾਫੀ ਟਾਈਮ ਅਸੀਂ ਜਦੋਂ ਅਸੀਂ ਫੈਮਿਲੀ ਹਿਸਟਰੀਜ਼ ਲੈਂਦੇ ਹਾਂ, ਕਦੇ ਬਜ਼ੁਰਗ ਆਉਂਦੇ, ਉਹਨਾਂ ਨੂੰ ਜੇ ਕਦੇ ਪੁੱਛੋ ਵੀ ਤੁਹਾਡੇ ਮੋਮ ਅਤੇ ਡੈਡ ਦੀ ਕਿਵੇਂ ਡੈਥ ਹੋਈ ਸੀ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ, ਕਹਿੰਦੇ ਜੀ ਢਿੱਡ 'ਚ ਕੋਈ ਕੈਂਸਰ ਹੋ ਗਿਆ ਸੀ, ਢਿੱਡ ਫੁੱਲ ਗਿਆ ਸੀ, ਪਤਾ ਨਹੀਂ ਲੱਗਿਆ ਕੀ ਹੋਇਆ। ਸੋ ਕਈ ਦਫਾ ਜਦ ਅਸੀਂ ਪਹਿਲਾਂ ਆਉਂਦੇ ਹਾਂ, ਪਤਾ ਹੀ ਨਹੀਂ ਹੁੰਦਾ ਕਿ ਕਿਉਂ ਡੈਥ ਹੋਈ ਸੀ। ਰਾਈਟ, ਸੋ ਉਹ ਫਿਰ ਐਟਰੀਬਿਊਟੇਬਲ ਨਹੀਂ ਹੁੰਦਾ ਕੈਂਸਰ ਨੂੰ, ਕਿ ਉਹ ਕੈਂਸਰ ਕਰਕੇ ਅਸੀਂ ਕਰਦੇ ਨਹੀਂ ਕਿ ਕੈਂਸਰ ਕਰਕੇ, ਜਦੋਂ ਕਿ ਹੋ ਸਕਦੀ ਕਿ ਕੈਂਸਰ ਕਰਕੇ। ਡਾਕਟਰ ਬਰਾੜ, ਸਾਨੂੰ ਇਹ ਦੱਸੋ ਜੀ, ਹੁਣ ਟਰੀਟਮੈਂਟਸ ਦੀ ਗੱਲ ਕਰੀਏ ਕਿ ਕਿਸ ਤਰ੍ਹਾਂ ਦੇ ਟਰੀਟਮੈਂਟ ਅਵੇਲੇਬਲ ਹੈਗੇ ਆ, ਕਿਉਂਕਿ ਜਦੋਂ ਇਹ ਸ਼ਬਦ ਹੀ ਇਨਸਾਨ ਸੁਣਦਾ ਤਾਂ ਇੱਕ ਵਾਰੀ ਬਹੁਤ ਘਬਰਾ ਜਾਂਦਾ, ਔਰ ਕਿਤੇ ਨਾ ਕਿਤੇ ਦਿਖਣ ਲੱਗ ਜਾਂਦਾ ਵੀ ਸ਼ਾਇਦ ਜ਼ਿੰਦਗੀ ਖਤਮ ਹੋਣ ਵਾਲੀ ਹੈ। ਪਰ ਹੁਣ ਜਿੰਨੀ ਇੱਕ ਸਾਇੰਸ ਡਿਵੈਲਪ ਹੋ ਚੁੱਕੀ ਹੈ, ਸਾਨੂੰ ਪਤਾ ਹੈ ਕਿ ਜਿਹੜਾ अर्ਲੀ ਡਾਇਗਨੋਜ਼ ਹੈ ਉਹਦੇ ਨਾਲ ਜ਼ਿੰਦਗੀ ਬਚ ਜ਼ਰੂਰ ਸਕਦੀ ਹੈ। ਸੋ ਕਿੱਦਾਂ ਦੇ ਟਰੀਟਮੈਂਟਸ ਅਵੇਲੇਬਲ ਹੈਗੇ? ਦੇਖੋ ਜੀ, ਫਸਟ ਮੈਂ ਤੁਹਾਡੇ ਜਿਹੜੇ ਲਿਸਨਰਸ ਨੂੰ ਆਹ ਕਹਿਣਾ ਚਾਹੁੰਦਾ ਕਿ ਜਿਹੜਾ ਯੂਟਰਾਈਨ ਕੈਂਸਰ ਹੈ, ਅਸੀਂ ਇਹਨੂੰ ਕਾਫੀ ਟਰੀਟੇਬਲ ਕੈਂਸਰ ਸਮਝਦੇ ਹਾਂ। ਜੇ ਤੁਸੀਂ ਦੇਖੋ ਕਿ ਜਿਹੜਾ ਕੈਂਸਰ ਫਰੋਮ ਡਾਇਗਨੋਸਿਸ ਟੂ ਟਰੀਟਮੈਂਟ ਦਾ ਜਿਹੜਾ ਫੇਜ਼ ਦੇਖਿਆ ਜਾਏ ਐਂਡੋਮੀਟਰੀਅਲ ਕੈਂਸਰ ਦਾ, ਇਹ ਕਾਫੀ ਛੋਟਾ ਹੁੰਦਾ ਹੈ। ਡਾਇਗਨੋਸਿਸ ਮਾਨੇ ਕਿ ਤੁਸੀਂ ਪਹਿਲਾਂ ਤੁਹਾਡੇ ਕੋਲ ਸਿੰਪਟਮ ਆਉਣਾ, ਸਿੰਪਟਮ ਹੋ ਗਿਆ ਕਿ ਬਲੀਡਿੰਗ ਐਂਡ ਸਪੌਟਿੰਗ, ਜੇ ਤੁਸੀਂ ਟਾਈਮ 'ਤੇ ਡਾਕਟਰ ਕੋਲ ਚਲੇ ਗਏ, ਉਹਨਾਂ ਨੂੰ ਦੱਸਿਆ ਇਹਦੇ ਬਾਰੇ, ਉਹਨਾਂ ਨੇ ਬਾਇਓਪਸੀ ਕਰ ਦੇਣੀ ਹੈ ਅਤੇ ਤੁਹਾਡਾ ਡਾਇਗਨੋਸ ਹੋ ਜਾਣਾ। ਸੋ ਉਹ ਜਿਹੜਾ ਸਿੰਪਟਮ ਟੂ ਡਾਇਗਨੋਸਿਸ ਟਾਈਮ ਹੈ ਕਾਫੀ ਛੋਟਾ ਹੋ ਜਾਏ, 2-3 ਮਹੀਨੇ ਹੋ ਗਏ। ਐਟ ਦੈਟ ਸਟੇਜ ਜਿਹੜਾ ਐਂਡੋਮੀਟਰੀਅਲ ਕੈਂਸਰ ਹੁੰਦਾ, ਜਿਹੜਾ ਵਾਸਟ ਮੈਜੋਰਿਟੀ ਆਫ ਐਂਡੋਮੀਟਰੀਅਲ ਕੈਂਸਰ, ਬਿਕੋਜ਼ ਕਿ ਇਹ ਛੋਟਾ ਸਿੰਪਟਮ ਟੂ ਡਾਇਗਨੋਸਿਸ ਫੇਜ਼ ਹੁੰਦਾ ਹੈ, ਅਰਾਊਂਡ ਜਿਹੜਾ 70% ਆਫ ਐਂਡੋਮੀਟਰੀਅਲ ਕੈਂਸਰ ਇਜ਼ ਡਾਇਗਨੋਸਡ ਐਟ ਸਟੇਜ 1। ਠੀਕ ਹੈ, ਪਹਿਲੀ ਸਟੇਜ 'ਤੇ ਹੁੰਦਾ ਹੈ। ਜਿਵੇਂ ਆਲਮੋਸਟ 4 ਸਟੇਜਸ ਹੁੰਦੀਆਂ, 4 ਸਟੇਜਸ ਦੇ ਅੰਦਰ ਮਲਟੀਪਲ ਸਬ ਸਟੇਜਸ ਹੁੰਦੀਆਂ, ਬਟ ਫॉर ਦ ਮੋਸਟ ਪਾਰਟ ਵਾਸਟ ਮੈਜੋਰਿਟੀ ਇਜ਼ ਡਾਇਗਨੋਸਡ ਐਟ ਜਿਹੜਾ ਸਟੇਜ 1 'ਤੇ ਹੁੰਦਾ ਹੈ। ਇਹ ਸਟੇਜ 1 ਐਂਡ ਆਫਨ ਸਟੇਜ 2 ਐਂਡ 3 ਜਿਹੜਾ ਸਰਜਰੀ ਇਜ਼ ਦੀ ਬਿਗੈਸਟ ਟਰੀਟਮੈਂਟ ਦਾ ਜਿਹੜਾ ਇਹਦੀ ਮੋਡੈਲਿਟੀ ਹੈ। ਜੇ ਅਸੀਂ ਸਰਜਰੀ ਕਰ ਸਕਦੇ ਤਾਂ ਏਮ ਇਸ ਛੇਤੀ ਤੋਂ ਛੇਤੀ ਸਰਜਰੀ ਹੋਣੀ ਚਾਹੀਦੀ ਹੈ। ਜੇ ਤੁਸੀਂ BC ਦੇ ਬੈਂਚਮਾਰਕਸ ਦੇਖੋਗੇ, ਜਿਹੜੇ ਜਦੋਂ ਕੈਂਸਰ ਦੀ ਅਸੀਂ ਗੱਲ ਕਰਦੇ ਹਾਂ, ਅਸੀਂ ਇਹ 2 ਚੀਜ਼ਾਂ ਦੇ ਬਾਰੇ ਗੱਲ ਕਰਦੇ ਹਾਂ। ਇੱਕ ਹੁੰਦਾ ਗ੍ਰੇਡ ਆਫ ਦ ਕੈਂਸਰ, ਦੂਜਾ ਹੁੰਦਾ ਸਟੇਜ। ਗ੍ਰੇਡ ਮਤਲਬ ਕਿ ਜਿਹੜਾ ਇੰਡੀਵਿਜੂਅਲ ਕੈਂਸਰ ਸੈੱਲ ਹੈ ਇਹ ਕਿਹੋ ਜਿਹਾ ਹੈ। ਇਹ 3 ਤਰ੍ਹਾਂ ਦੀਆਂ ਗ੍ਰੇਡ ਹੁੰਦੀਆਂ, ਗ੍ਰੇਡ 1, 2 ਜਾਂ 3। ਜਿਹੜਾ ਹਾਈ ਗ੍ਰੇਡ ਐਂਡੋਮੀਟਰੀਅਲ ਕੈਂਸਰ ਹੈ, ਗ੍ਰੇਡ 3 ਕੈਂਸਰ, ਇਹਦੀ ਅਸੀਂ ਚਾਹੁੰਦੇ ਹਾਂ ਕਿ ਸਰਜਰੀ 2 ਵੀਕਾਂ ਦੇ ਵਿੱਚ ਹੋ ਜਾਣ। ਕਿ ਜੇ ਅੱਜ ਤੁਸੀਂ ਆ ਕੇ ਅਸੀਂ ਦੇਖਿਆ ਪੇਸ਼ੈਂਟਸ ਨੂੰ, ਉਹਨਾਂ ਨੇ ਸਰਜਰੀ ਦੇ ਪੇਪਰ ਸਾਈਨ ਕੀਤੇ ਹਨ, ਦ ਸਟੈਂਡਰਡ ਆਫ ਕੇਅਰ ਡਿਕਟੇਟ ਕਰਦਾ ਹੈ ਕਿ 2 ਵੀਕਸ ਦੇ ਅੰਦਰ ਸਰਜਰੀ ਹੋ ਜਾਣੀ ਚਾਹੀਦੀ ਹੈ।
ਜਦੋਂ ਸਰਜਰੀ ਅਸੀਂ ਕਰਦੇ ਹਾਂ, ਇਹਦੀ ਸਰਜਰੀ 'ਚ ਨੋਰਮਲ ਤਾਂ ਹੁੰਦੀ ਹੈ ਹਿਸਟਰੈਕਟਮੀ ਅਤੇ ਜਿਹੜੀਆਂ ਟਿਊਬਸ ਐਂਡ ਓਵਰੀਜ਼, ਠੀਕ ਹੈ, ਉਹ ਤਾਂ ਜਿਹੜੀ ਨੋਰਮਲ ਹਿਸਟਰੈਕਟਮੀ ਕਹਿ ਸਕਦੇ ਹੋ। ਬਟ ਇਨ ਐਡੀਸ਼ਨ ਟੂ ਦੈਟ ਅਸੀਂ ਲਿੰਫ ਨੋਡਸ ਵੀ ਕੱਢਦੇ ਹਾਂ। ਜੇ ਤੁਸੀਂ ਅਰਾਊਂਡ ਇਹ ਸਰਜਰੀ 20 ਸਾਲ ਪਹਿਲਾਂ ਕਰਦੇ, 10 ਤੋਂ 20 ਸਾਲ ਪਹਿਲਾਂ ਹੁੰਦੀ, ਉਹਦੇ 'ਚ ਅਸੀਂ ਬੋਡੀ 'ਚ ਜਿੰਨੀਆਂ ਵੀ ਪੈਲਵਿਸ 'ਚ ਲਿੰਫ ਨੋਡਸ ਹੁੰਦੀਆਂ ਅਤੇ ਥੋੜ੍ਹੀਆਂ ਸੈਕਿੰਡ ਲੈਵਲ ਲਿੰਫ ਨੋਡਸ ਹੁੰਦੀਆਂ, ਅਰਾਊਂਡ 30 ਤੋਂ 40 ਲਿੰਫ ਨੋਡਸ ਕੱਢਦੇ ਸੀ। ਓਕੇ। ਹੁਣ ਕੀ ਹੋਇਆ, ਥੋੜ੍ਹਾ ਅਸੀਂ ਦੇਖਿਆ ਸਾਰੀਆਂ ਲਿੰਫ ਨੋਡਸ ਕੱਢਣ ਦੀ ਬਜਾਏ ਅਸੀਂ ਜਿਹੜੀਆਂ ਲਿੰਫ ਨੋਡਸ ਸਭ ਤੋਂ ਜ਼ਿਆਦਾ ਹਾਈ ਰਿਸਕ 'ਤੇ ਹੁੰਦੀਆਂ, ਜਿਨ੍ਹਾਂ ਨੂੰ ਅਸੀਂ ਸੈਂਟੀਨਲ ਨੋਡਸ ਕਹਿੰਦੇ ਹਾਂ, ਉਹ ਕੱਢਦੇ ਹਾਂ। ਠੀਕ ਹੈ। ਅਤੇ 40 ਤੋਂ 50 ਲਿੰਫ ਨੋਡਸ ਦੀ ਜਗ੍ਹਾ ਹੁਣ ਅਸੀਂ ਅਰਾਊਂਡ ਬਿਟਵੀਨ 5 to 10 ਲਿੰਫ ਨੋਡਸ ਕੱਢਦੇ ਹਾਂ। ਉਹਨਾਂ ਨਾਲ ਅਸੀਂ ਪਤਾ ਕਰ ਲੈਂਦੇ ਹਾਂ ਕਿ ਇਹਨਾਂ ਲਿੰਫ ਨੋਡਸ ਕੈਂਸਰ ਹੈ ਕਿ ਨਹੀਂ ਹੈ, ਐਂਡ ਫਿਰ ਰਿਸਕ ਸਟ੍ਰੈਟੀਫਾਈ ਕਰਦੇ ਹਾਂ ਪੇਸ਼ੈਂਟ ਨੂੰ। ਜੀ। ਰਿਸਕ ਸਟ੍ਰੈਟੀਫਾਈ ਦਾ ਮਤਲਬ ਕਿ ਅਸੀਂ ਉਹਨਾਂ ਨੂੰ ਉਹਨਾਂ ਦਾ ਸਾਰਾ, ਜਦੋਂ ਯੂਟਰਸ ਕੱਢ ਲਿਆ, ਸਰਵਿਕਸ ਕੱਢ ਲਿਆ, ਟਿਊਬਸ ਕੱਢ ਲਈਆਂ, ਓਵਰੀਜ਼ ਕੱਢ ਲਈਆਂ, ਲਿੰਫ ਨੋਡਸ ਕੱਢ ਲਈਆਂ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਪੈਥੋਲੋਜਿਸਟ ਕੋਲ ਭੇਜਣਾ ਹੈ। ਪੈਥੋਲੋਜਿਸਟ ਨੇ ਉਹਨਾਂ ਨੂੰ ਦੇਖਣਾ ਹੈ, ਉਹਨਾਂ ਨੇ ਸਾਨੂੰ ਆਹ ਰਿਪੋਰਟ ਭੇਜਣੀ ਹੈ ਕਿ ਇੱਥੇ ਕੈਂਸਰ ਸੀ ਅਤੇ ਇੱਥੇ ਕੈਂਸਰ ਨਹੀਂ ਸੀ। ਉਹਦੇ ਬਾਅਦ ਸਾਨੂੰ ਸਟੇਜ ਬਣ ਜਾਂਦੀ ਹੈ ਕੈਂਸਰ ਦੀ। ਉਹਨਾਂ ਨੇ ਆਹ ਵੀ ਦੇਖਣਾ ਪੈਥੋਲੋਜਿਸਟ ਨੇ ਕਿ ਇਹਨਾਂ ਦੇ ਸਰਟਨ ਫੀਚਰਸ ਹੁੰਦੇ ਆ ਜਿਹੜੇ ਜਦੋਂ ਅਸੀਂ ਦੇਖਿਆ ਕਿ ਜੇ ਆਹ ਫੀਚਰ ਹੋਣ ਕੈਂਸਰ ਅਤੇ ਇਹਦੇ 'ਚ ਕੈਂਸਰ ਵਾਪਸ ਆਉਣ ਦੀ ਗੁੰਜਾਇਸ਼ ਥੋੜ੍ਹੀ ਜ਼ਿਆਦਾ ਹੈ। ਉਹ ਸਾਰੇ ਫੀਚਰਸ ਨੂੰ ਕਰਕੇ ਅਸੀਂ ਪੇਸ਼ੈਂਟਸ ਨੂੰ ਦੈਨ ਡਿਵਾਈਡ ਕਰਦੇ ਹਾਂ 3 ਕੈਟੇਗਰੀਜ਼ 'ਚ। ਇੱਕ ਹੁੰਦੀ ਆ ਲੋ ਰਿਸਕ ਕੈਟੇਗਰੀ, ਇੱਕ ਹੁੰਦੀ ਆ ਹਾਈ ਰਿਸਕ ਕੈਟੇਗਰੀ, ਐਂਡ ਇੱਕ ਜਿਹੜੀ ਵਿਚਕਾਰ ਵਾਲੀ ਕੈਟੇਗਰੀ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਹਾਈ ਇੰਟਰਮੀਡੀਏਟ ਰਿਸਕ। ਜੇ ਪੇਸ਼ੈਂਟ ਲੋ ਰਿਸਕ ਕੈਟੇਗਰੀ 'ਚ ਆਉਂਦਾ, ਫਿਰ ਉਹਨਾਂ ਨੂੰ ਕੋਈ ਐਡੀਸ਼ਨਲ ਟਰੀਟਮੈਂਟ ਦੀ ਲੋੜ ਨਹੀਂ ਹੈ, ਕੋਈ ਕੀਮੋ ਦੀ ਲੋੜ ਨਹੀਂ ਹੈ, ਰੇਡੀਏਸ਼ਨ ਦੀ ਲੋੜ ਨਹੀਂ ਹੈ। ਜੇ ਤੁਸੀਂ ਹਾਈ ਰਿਸਕ ਕੈਟੇਗਰੀ 'ਚ ਆਉਂਦੇ ਹੋ, ਉਹਦੇ 'ਚ ਫਿਰ ਕੀਮੋਥੈਰੇਪੀ ਵੀ ਲੱਗਦੀ ਹੈ ਅਤੇ ਰੇਡੀਏਸ਼ਨ ਵੀ ਲੱਗਦੀ ਹੈ। ਅਤੇ ਜਿਹੜੀ ਵਿੱਚ ਵਾਲੀ ਕੈਟੇਗਰੀ ਹੁੰਦੀ ਹੈ, ਵਿਚਕਾਰ ਵਾਲੀ ਜਿਹਨੂੰ ਕਹਿ ਲਓ ਅਸੀਂ ਹਾਈ ਇੰਟਰਮੀਡੀਏਟ ਰਿਸਕ, ਉੱਥੇ ਸਿਰਫ ਰੇਡੀਏਸ਼ਨ ਲੱਗਦੀ ਹੈ। ਹੁਣ ਜਿਹੜੀ ਰੇਡੀਏਸ਼ਨ ਹੁੰਦੀ ਹੈ ਉਹ 2 ਤਰ੍ਹਾਂ ਦੀ ਆਉਂਦੀ ਹੈ, ਜਿਹਨੂੰ ਅਸੀਂ ਕਹਿੰਦੇ ਐਕਸਟਰਨਲ ਬੀਮ ਰੇਡੀਏਸ਼ਨ, ਜਿਹੜੀ ਤੁਸੀਂ ਆਲਮੋਸਟ ਜਾ ਕੇ ਜਿਵੇਂ ਐਕਸਰੇ ਕਰਾ ਰਹੇ ਹੋ, ਉਹ ਬਾਹਰੋਂ ਰੇਡੀਏਸ਼ਨ ਜਾਂਦੀ ਹੈ। ਇੱਕ ਹੁੰਦੀ ਹੈ ਇੰਟਰਨਲ ਇੰਟਰਾਕੈਵਿਟਰੀ, ਜਿਹੜੀ ਅਸੀਂ ਇੰਟਰਨਲ ਟਰਾਂਸਵੈਜਨਲੀ ਦਿੰਦੇ ਹਾਂ। ਉਹਦੇ 'ਚ ਅਸੀਂ ਹਾਈ ਡੋਜ਼ ਰੇਡੀਏਸ਼ਨ ਦੇ ਸਕਦੇ ਹਾਂ, ਬਟ ਜਿਹੜੀ ਡਿਊਰੇਸ਼ਨ ਆਫ ਟਰੀਟਮੈਂਟ ਉਹ ਘੱਟ ਜਾਂਦੀ ਹੈ। ਜਿਹੜੀ ਪਹਿਲਾਂ ਹੋਊਗੀ 5 ਹਫ਼ਤੇ ਦੀ ਟਰੀਟਮੈਂਟ ਹੋਊਗੀ, ਅਸੀਂ ਉਹਨਾਂ ਨੂੰ ਆਲਮੋਸਟ 2 ਜਾਂ 3 ਟਰੀਟਮੈਂਟਸ ਦੇ ਸਕਦੇ ਹਾਂ। ਸੋ ਇਹ ਕਾਫੀ ਕੰਬੀਨੇਸ਼ਨ ਟਰੀਟਮੈਂਟ ਹੁੰਦੀ ਹੈ, ਮਲਟੀ ਮੋਡੈਲਿਟੀ ਟਰੀਟਮੈਂਟ ਹੁੰਦੀ ਹੈ। ਸਰਜਰੀ ਇਜ਼ ਦ ਨੰਬਰ 1 ਜਿਹੜੀ ਹੁੰਦੀ ਹੈ, ਜੇ ਅਸੀਂ ਕਰ ਸਕਦੇ ਹਾਂ ਐਵਰੀ ਪੇਸ਼ੈਂਟ ਨੂੰ, ਜੇ ਅਸੀਂ ਸਰਜਰੀ ਕਰ ਸਕੀਏ, ਉਹਦੇ ਤੋਂ ਸਭ ਤੋਂ ਜ਼ਿਆਦਾ ਇੰਪੈਕਟ ਉਹਦੇ 'ਚ ਹੋਊਗਾ। ਸਰਵਾਈਵਲ ਰੇਟ ਕੀ ਹੁੰਦਾ ਜੀ? ਡਿਪੈਂਡ ਅਗੇਨ ਸਟੇਜ ਡਿਪੈਂਡੈਂਟ ਹੁੰਦਾ ਜੀ। ਜਿਹੜਾ ਸਟੇਜ 1 ਕੈਂਸਰ ਹੋਊਗਾ ਜਾਂ ਆਲਮੋਸਟ ਇਹਦੇ 'ਚ ਸਾਨੂੰ ਆਲਮੋਸਟ 95-98% ਸਰਵਾਈਵਲ ਰੇਟ ਹੈ, 5 ਈਅਰ ਸਰਵਾਈਵਲ। ਜਦੋਂ ਅਸੀਂ ਸਰਵਾਈਵਲ ਦੀ ਗੱਲ ਕਰਦੇ ਹਾਂ, ਅਸੀਂ ਆਲਮੋਸਟ 5 ਈਅਰ ਸਰਵਾਈਵਲ ਦੀ ਗੱਲ ਕਰਦੇ ਹਾਂ, ਉਹਦੇ ਬਾਅਦ ਦੇਖਦੇ ਹਾਂ, ਰਾਈਟ। ਸੋ ਐਟ ਅਬਾਊਟ ਫॉर ਸਟੇਜ 1 95-98% ਸਰਵਾਈਵਲ ਰੇਟ। ਜਦੋਂ ਜਿਵੇਂ ਜਿਵੇਂ ਸਟੇਜ ਵੱਧਦੀ ਜਾਂਦੀ ਹੈ, ਉਸ ਟਾਈਮ ਸਰਵਾਈਵਲ ਰੇਟ ਘੱਟਦਾ ਜਾਂਦਾ, ਠੀਕ ਹੈ। ਜੇ ਤੁਸੀਂ ਵੈਰੀ ਐਡਵਾਂਸ ਸਟੇਜ 'ਤੇ ਹੋ ਜੋ ਸਟੇਜ 4 'ਤੇ, ਉਦੋਂ ਉੱਥੇ ਫਿਰ ਸਰਵਾਈਵਲ ਰੇਟ ਕਾਫੀ 20% ਡਰੋਪ ਕਰ ਜਾਂਦਾ, ਆਲਮੋਸਟ 20% ਸਰਵਾਈਵਲ ਰੇਟ ਹੁੰਦਾ ਫਿਰ। ਡਾਕਟਰ, ਇੱਕ ਕੁਐਸਚਨ ਮੈਂ ਜ਼ਰੂਰ ਤੁਹਾਨੂੰ ਪੁੱਛਣਾ ਚਾਹੁੰਦੀ ਹਾਂ। ਤੁਸੀਂ ਗੱਲ ਕੀਤੀ ਕਿ ਜਦੋਂ ਅਰਲੀ ਡਾਇਗਨੋਜ਼ ਹੋ ਜੇ ਕੈਂਸਰ ਦਾ, ਜ਼ਿੰਦਗੀ ਬਚ ਸਕਦੀ ਹੈ, ਆਪਾਂ ਸਾਰਿਆਂ ਨੂੰ ਪਤਾ ਹੈ। ਜੋ ਸਾਡੇ ਹੈਲਥ ਸਿਸਟਮ ਦਾ ਇੱਥੇ ਇਸ ਟਾਈਮ ਹਾਲ ਚੱਲ ਰਿਹਾ, ਕਈ ਵਾਰੀ ਕਿੰਨੇ ਮਹੀਨੇ ਦੀ ਅਪੁਆਇੰਟਮੈਂਟ ਨਹੀਂ ਮਿਲਦੀ ਹੈਗੀ। ਸੋ ਬੈਟਰ ਰਿਸੋਰਸਿਸ ਜਿਹੜੇ ਨੇ ਉਹ ਤਾਂ ਸਾਡੇ ਕੋਲ ਹੈ ਨਹੀਂ, ਫਿਰ ਅਸੀਂ ਕਿਵੇਂ ਅਰਲੀ ਡਾਇਗਨੋਜ਼ ਕਰ ਸਕਦੇ ਹਾਂ? ਦੇਖੋ ਜੀ, ਗੱਲ ਤੁਹਾਡੀ ਬਿਲਕੁਲ ਸਹੀ ਹੈ। ਜੇ ਤੁਸੀਂ ਸਰੀ ਦੀ ਗੱਲ ਕਰੋਗੇ, ਇੱਥੇ ਜਿਹੜੀ ਸਾਡੀ ਪਾਪੂਲੇਸ਼ਨ ਨੂੰ ਕਾਫੀ ਹੱਦ ਤਾਈਂ ਇਗਨੋਰ ਕੀਤਾ ਗਿਆ ਸੀ। ਜਿਹੜੀਆਂ ਸਾਡੀਆਂ ਤੁਸੀਂ ਪਰ ਕੈਪੀਟਲ ਰਿਸੋਰਸਿਸ ਦੇਖ ਲਓ ਹੈਲਥ ਕੇਅਰ 'ਚ, ਕਾਫੀ ਸਾਲਾਂ ਤੋਂ ਅੰਡਰ ਇਨਵੈਸਟਮੈਂਟਸ ਰਹੀਆਂ, ਅਤੇ ਕਾਫੀ ਕੰਮ ਅਸੀਂ ਕਰ ਰਿਹਾ ਹੈ, ਹਾਲੇ ਵੀ ਕਰਨ ਵਾਲਾ ਪਿਆ ਹੈ, ਜਿੱਥੇ ਅਸੀਂ ਕਾਫੀ ਇੰਪਰੂਵਮੈਂਟ ਕਰ ਸਕਦੇ ਹਾਂ। ਇੱਥੇ ਜਿਹੜੀ ਲੋਕਾਂ ਨੂੰ ਮੈਂ ਕਹਿੰਦਾ ਹੈ ਕਿ ਜਿਹੜੀ ਐਡਵੋਕੇਸੀ ਹੈ, ਜਿਵੇਂ ਤੁਸੀਂ ਹੁਣ ਅਵੇਅਰਨੈਸ ਪੈਦਾ ਕਰ ਰਹੇ ਹੋ, ਦੈਟ ਇਜ਼ ਗੋਇੰਗ ਟੂ ਬੀ ਦ ਨੰਬਰ 1 ਥਿੰਗ। ਪੀਪਲ ਹੈਵ ਟੂ ਸਪੀਕ ਅਪ ਕਿ ਸਾਨੂੰ ਵੀ ਸਾਡੀਆਂ ਰਿਸੋਰਸਿਸ ਹੋਣੀਆਂ ਚਾਹੀਦੀਆਂ ਹੁਣ, ਐਂਡ ਦੇ ਆਰ ਡੂਇੰਗ ਇਟ। ਲੋਕ ਬੋਲ ਰਹੇ ਹਨ, ਦੇ ਆਰ ਟਰਾਈਂਗ ਟੂ ਡਰਾ ਅਟੈਂਸ਼ਨ ਟੂ ਇਟ, ਟੂ ਦੀਜ਼ ਇਸ਼ੂਜ਼, ਐਂਡ ਕਾਫੀ ਹੱਦ ਤੱਕ ਚੇਂਜਸ ਇੰਟਰੋਡਿਊਸ ਕੀਤੇ ਗਏ ਆ। ਜੇ ਤੁਸੀਂ ਹੁਣ ਗਾਇਨੇਕੋਲੋਜੀਕਲ ਕੈਂਸਰਸ ਦੀ ਜਦੋਂ ਅਸੀਂ ਗੱਲ ਕਰ ਰਹੇ ਹਾਂ, ਜਿਹੜੇ ਤੁਸੀਂ BC 'ਚ ਸਿਸਟਮ ਜੇ ਦੇਖੋਗੇ ਕਿਸ ਤਰ੍ਹਾਂ ਅਸੀਂ ਇਹਨੂੰ ਗਾਇਨੇਕੋਲੋਜੀਕਲ ਕੈਂਸਰਸ ਨੂੰ ਟਰੀਟ ਕਰਦੇ ਰਹੇ ਹਾਂ ਹਾਲੇ ਤਾਈਂ, ਇਹਦਾ ਬੜਾ ਸੈਂਟਰਲਾਈਜ਼ਡ ਮਾਡਲ ਹੋਇਆ ਸੀ ਕਿ ਸਾਰੀਆਂ ਸਰਜਰੀਜ਼ ਅਸੀਂ VGH ਜਿਹੜੇ ਵੈਂਕੂਵਰ 'ਚ ਕਰਦੇ ਰਹੇ ਹਾਲੇ ਤਾਈਂ। ਜੇ ਤੁਸੀਂ ਪਾਪੂਲੇਸ਼ਨ ਲੈਵਲ 'ਤੇ ਦੇਖੋ, ਜਿੰਨੀਆਂ, ਜੇ ਮੈਂ 100 ਸਾਲ ਦੀਆਂ 100 ਸਰਜਰੀਆਂ ਕੀਤੀਆਂ, 100 ਤੋਂ ਵੱਧ ਕਰਦੇ ਹਾਂ, ਬਟ ਜੇ ਮੈਂ ਐਗਜ਼ਾਮਪਲ ਦੇ ਰਿਹਾ, ਜੇ 100 ਸਰਜਰੀਆਂ ਕੀਤੀਆਂ, ਉਹਨਾਂ 'ਚੋਂ 50 ਤੋਂ 60% ਪੇਸ਼ੈਂਟ ਸਾਡੇ ਫਰੇਜ਼ਰ ਹੈਲਥ ਤੋਂ ਆ ਰਹੇ, ਸਰੀ ਤੋਂ ਆ ਰਿਹਾ।
ਐਂਡ ਇਹ ਅਸੀਂ ਸਾਰਾ ਪ੍ਰੋਵਿੰਸ ਹੈ, ਸਿਰਫ ਵਿਕਟੋਰੀਆ ਨੂੰ ਛੱਡ ਕੇ। ਵੈਂਕੂਵਰ ਆਈਲੈਂਡ ਦੀ ਅੱਡ ਯੂਨਿਟ ਹੈ, ਬਟ ਹਾਲੇ ਤਾਈਂ ਸਭ ਤੋਂ ਸਾਰੀਆਂ ਸਰਜਰੀਜ਼ VGH ਹੋ ਰਹੀਆਂ ਸੀ, ਜਦੋਂ ਕਿ 60% ਪੇਸ਼ੈਂਟ ਫਰੇਜ਼ਰ ਹੈਲਥ ਤੋਂ ਆਏ ਸੀ। ਅਸੀਂ ਸਰਕਾਰ ਨਾਲ ਮਿਲੇ ਆਲਮੋਸਟ 2 ਸਾਲ ਤੋਂ, ਅਸੀਂ ਉਹਨਾਂ ਨਾਲ ਐਡਵੋਕੇਸੀ ਕੀਤੀ। ਦਿਸ ਇਜ਼ ਵੇਅਰ ਇਟ ਸਟਾਰਟਡ। ਅਸੀਂ ਡਿਫਰੈਂਟ ਲੈਵਲ ਮਿਊਨਿਸਪਲ ਗਵਰਨਮੈਂਟ ਮਿਨਿਸਟਰਸ ਨੂੰ ਵੀ ਮਿਲੇ, ਫੈਡਰਲ 'ਤੇ ਮਿਲੇ ਅਤੇ ਪ੍ਰੋਵਿੰਸ਼ੀਅਲ ਲੈਵਲ 'ਤੇ ਮਿਲੇ ਹਾਂ ਅਸੀਂ। ਜਿਹੜੇ ਇੱਥੇ ਹੈਲਥ ਮਿਨਿਸਟਰ ਏਡਨ ਡਿਕਸ ਨੂੰ ਵੀ 2-3 ਵਾਰੀ ਮਿਲੇ ਹਾਂ। ਐਂਡ ਚੇਂਜਸ ਆ ਰਹੇ ਆ ਹੁਣ। ਜੇ ਤੁਸੀਂ ਦੇਖੋ 19 ਜੁਲਾਈ 2024 ਨੂੰ ਇਹਨਾਂ ਨੇ ਅਨਾਊਂਸ ਕੀਤਾ ਸੀ ਕਿ ਹੁਣ ਸਰੀ ਨੂੰ ਆਪਦੀ ਯੂਨਿਟ ਮਿਲੂਗੀ, ਠੀਕ ਹੈ। ਸੋ ਦੈਟ ਇਜ਼ ਅ ਬਿਗ, ਜੇ ਤੁਸੀਂ ਦੇਖੋ ਪੋਜ਼ੀਟਿਵ ਹੋਇਆ ਕਿ ਸਰੀ ਇਜ਼ ਗੋਇੰਗ ਟੂ ਗੈਟ ਅ ਨਿਊ ਇੰਡੀਪੈਂਡੈਂਟ ਯੂਨਿਟ। ਇੰਡੀਪੈਂਡੈਂਟ ਮੈਂ ਤਾਂ ਕਹਿ ਰਿਹਾ ਬਿਕੋਜ਼ ਇਹ ਯੂਨਿਟ ਨਹੀਂ ਹੋਊਗੀ ਸਿਰਫ ਵੈਂਕੂਵਰ ਨਾਲ ਜੁੜ ਕੇ। ਇਹਨਾਂ ਨੇ ਬੋਲਿਆ ਕਿ ਅਸੀਂ ਆਪਦੇ ਡਾਕਟਰ ਹਾਇਰ ਕਰਨੇ ਆ, ਆਪਦੀਆਂ ਨਰਸਾਂ ਹੋਣਗੀਆਂ ਇੱਥੇ, ਨਰਸ ਪ੍ਰੈਕਟਿਸ ਜਿਹੜੇ ਅਸੀਂ GP ਔਨਕੋਲੋਜਿਸਟ। ਇਟਸ ਐਨ ਇੰਡੀਪੈਂਡੈਂਟ ਯੂਨਿਟ। ਹਾਲੇ ਤਾਈਂ ਅਸੀਂ ਕੀਮੋ ਦੇ ਰਹੇ ਹਾਂ ਇੱਥੇ, ਜਿਹੜਾ ਸਰੀ ਮੈਮੋਰੀਅਲ ਦੀ ਕੈਂਸਰ ਇੱਥੇ ਕੀਮੋ ਲੱਗਦੀ ਹੈ, ਰੇਡੀਏਸ਼ਨ ਲੱਗਦੀ ਹੈ, ਬਟ ਸਰਜਰੀਜ਼ ਨਹੀਂ ਹੋ ਰਹੀਆਂ। ਐਂਡ ਜਦੋਂ ਮੈਂ ਤੁਸੀਂ ਕਿਹਾ ਸੀ ਕਿ ਟਰੀਟਮੈਂਟ ਦਾ ਸਭ ਤੋਂ ਵੱਡਾ ਜਿਹੜਾ ਇੰਪੈਕਟਫੁਲ ਟਰੀਟਮੈਂਟ ਹੁੰਦੀ ਹੈ ਉਹ ਹੁੰਦੀ ਹੈ ਸਰਜਰੀ। ਹੁਣ ਇਹਨਾਂ ਨੇ ਅਨਾਊਂਸ ਕੀਤਾ ਹੈ ਕਿ ਅਸੀਂ ਸਰਜਰੀਜ਼ ਵੀ ਕਰਾਂਗੇ ਇੱਥੇ, ਅਸੀਂ ਡਾਕਟਰ ਆਪਣੇ ਹਾਇਰ ਕਰਾਂਗੇ, ਅਸੀਂ ਇਸਟੈਬਲਿਸ਼ ਕਰਾਂਗੇ ਯੂਨਿਟ। ਸੋ ਦੈਟ ਇਜ਼ ਅ ਬਿਗ ਪੋਜ਼ੀਟਿਵ ਜਿਹੜਾ ਹੋਇਆ। ਬਟ ਅਗੇਨ ਲੋਟ ਆਫ ਵਰਕ ਸਟਿਲ ਨੀਡਸ ਟੂ ਬੀ ਡਨ, ਠੀਕ ਹੈ, ਕਿਉਂਕਿ ਹੁਣ ਸਰਜਰੀਜ਼ ਜੇ ਕਰਨੀਆਂ ਤੁਹਾਨੂੰ OR ਟਾਈਮ ਚਾਹੀਦਾ ਹੈ। ਜੇ OR ਟਾਈਮ ਚਾਹੀਦਾ ਤੁਹਾਨੂੰ ਨਵਾਂ ਹਸਪੀਟਲ ਚਾਹੀਦਾ ਹੋਊਗਾ ਜਾਂ ਨਿਊ ਟਾਵਰ ਚਾਹੀਦਾ ਹੋਊਗਾ ਜਾਂ ਐਗਜ਼ਿਸਟਿੰਗ ਰਿਸੋਰਸਿਸ। ਸੋ ਦੇਅਰਜ਼ ਅ ਲੋਟ ਆਫ ਵਰਕ ਸਟਿਲ ਨੀਡਸ ਟੂ ਬੀ ਡਨ, ਬਟ ਲੋਟ ਆਫ ਵਰਕ ਹੈਜ਼ ਆਲਰੇਡੀ ਬੀਨ ਡਨ। ਦੂਜੀਆਂ ਜਿਹੜਾ ਅਸੀਂ ਕਰ ਲਓ, ਅਸੀਂ ਜਿਵੇਂ ਥੋੜ੍ਹੀ ਸੀ ਜਿਵੇਂ ਡਿਲੇ ਡਾਇਗਨੋਸਿਸ ਕਰ ਰਹੇ ਸੀ ਅਸੀਂ, ਜਿਵੇਂ GPs ਨਹੀਂ ਹੁੰਦੇ ਸੀ। ਹੁਣ ਹੋਪਫੁਲੀ ਵਿਦ ਦੀਜ਼ ਨਿਊ ਚੇਂਜਸ ਦੈਟ ਆਰ ਕਮਿੰਗ, ਪੇਸ਼ੈਂਟਸ ਨੂੰ GPs ਮਿਲ ਜਾਣਗੇ। ਦੇ ਆਰ ਗੈਟਿੰਗ ਅਟੈਚ ਟੂ ਫੈਮਿਲੀ ਡਾਕਟਰਸ। ਜਿਹੜਾ ਨੰਬਰ ਅਸੀਂ ਕਾਫੀ ਸੁਣਿਆ ਹੈ ਕਿ ਆਲਮੋਸਟ 3.5 ਲੱਖ ਬੰਦਿਆਂ ਨੂੰ ਐਡੀਸ਼ਨਲ GPs ਮਿਲੇ ਆ। ਉਹਦੇ ਕਰਕੇ ਜਿਹੜੇ ਕਾਫੀ ਬੈਰੀਅਰ ਸੀਗੇ, ਬਿਕੋਜ਼ ਮੈਂ ਕਿਹਾ ਸੀ ਤੁਹਾਨੂੰ ਕਿ ਤੁਸੀਂ, ਮੈਂ ਜਦੋਂ ਆਪਣੇ ਲਿਸਨਰਸ ਨੂੰ ਕਿਹਾ ਸੀ ਕਿ ਤੁਸੀਂ ਇਨ ਪਰਸਨ ਵਿਜ਼ਿਟ ਚਾਹੀਦੀ ਹੈ ਤਾਂ ਕਿ ਤੁਹਾਨੂੰ ਫਿਜ਼ੀਕਲ ਐਗਜ਼ਾਮ ਵਰਚੁਅਲ ਨਾ ਹੋਏ, ਰਾਈਟ। ਸੋ ਉਹਦੇ ਜਿਵੇਂ ਟੈਲਸ ਹੈਲਥ ਵਗੈਰਾ ਹੁੰਦੀਆਂ ਉਹ ਨਹੀਂ ਕੰਮ ਆਉਣਗੀਆਂ, ਤੁਹਾਨੂੰ ਐਕਚੁਅਲ GP ਚਾਹੀਦਾ ਜੇ ਕਿ ਜਿਹਨੂੰ ਜਾ ਕੇ ਤੁਸੀਂ ਦੇਖ ਸਕਦੇ ਹੋ। ਸੋ ਦੈਟ ਇਜ਼ ਬੀਨ ਅ ਬਿਗ ਇੰਪਰੂਵਮੈਂਟ ਕਿ ਹੁਣ ਅਸੀਂ ਜਿਹੜੇ ਬੈਰੀਅਰਸ ਦੇਖ ਰਹੇ ਸੀ ਨਾ ਉਹ ਘੱਟ ਰਿਹਾ। ਇਹ ਅਸੀਂ ਬੈਰੀਅਰਸ ਕਾਫੀ ਦੇਖੇ ਸੀ, ਕੋਵਿਡ ਦੇ ਟਾਈਮ ਵੀ ਦੇਖੇ ਸੀ, ਜਦੋਂ ਕਾਫੀ ਡਾਕਟਰਸ ਨੇ ਆਪਣੀਆਂ ਆਫਿਸਿਸ ਬੰਦ ਕਰਤੇ ਸੀ, ਸਭ ਕੁਝ ਵਰਚੁਅਲੀ ਹੋ ਰਿਹਾ ਸੀ। ਐਂਡ ਉਸ ਟਾਈਮ ਅਸੀਂ ਕੀ ਦੇਖਿਆ ਸੀ ਕਿ ਜਿਹੜਾ ਸਾਡੀ ਸਟੇਜ ਮਾਈਗ੍ਰੇਸ਼ਨ ਹੋਈ ਸੀ, ਅਸੀਂ ਕਾਫੀ ਪੇਸ਼ੈਂਟਸ ਐਡਵਾਂਸ ਸਟੇਜਸ 'ਤੇ ਦੇਖਣ ਲੱਗ ਗਏ ਸੀ ਆਲਮੋਸਟ, ਜਦੋਂ ਬਿਕੋਜ਼ ਉਹਦੇ ਕਰਕੇ ਕੀ ਹੋ ਰਿਹਾ ਸੀ ਕਿ ਕੋਈ ਪੇਸ਼ੈਂਟਸ ਨੂੰ ਦੇਖ ਹੀ ਨਹੀਂ ਰਿਹਾ ਸੀ। ਸੋ ਦੈਟ ਇਜ਼ ਵਨ ਜਿਹੜੇ ਹੁਣ ਅਸੀਂ ਦੇਖ ਰਹੇ ਆਹ ਬੈਰੀਅਰ ਘੱਟ ਰਿਹਾ। ਅਸੀਂ ਇੱਕ ਟੌਪਿਕ 'ਤੇ ਗੱਲ ਛੇੜੀ ਨਹੀਂ ਸੀ ਕਿ ਜਿਵੇਂ ਜਦੋਂ ਯੰਗ ਵੂਮੈਨ ਨੂੰ ਹੋ ਜਾਂਦਾ ਐਂਡੋਮੀਟਰੀਅਲ ਕੈਂਸਰ, ਜਦੋਂ ਅਸੀਂ ਯੰਗ ਵੂਮੈਨ ਨੂੰ ਐਂਡੋਮੀਟਰੀਅਲ ਕੈਂਸਰ ਹੋ ਜਾਂਦਾ ਸੀ, ਉਹਨਾਂ ਨੂੰ ਜਦੋਂ ਸਰਜਰੀ ਕਰਨੀ ਹੁੰਦੀ ਹੈ ਫਿਰ ਉਹਨਾਂ ਦੀ ਆਲਮੋਸਟ ਜਿਹੜੀ ਫਰਟੀਲਿਟੀ ਤਾਂ ਫੁੱਲ ਸਟਾਪ ਲੱਗ ਗਿਆ, ਰਾਈਟ। ਸੋ ਅਸੀਂ ਫਿਰ ਗਵਰਨਮੈਂਟ ਨੂੰ ਇਹਨਾਂ ਨੂੰ ਐਡਵੋਕੇਟ ਕੀਤਾ ਸੀ ਕਿ ਫॉर ਥੀਸ ਪੇਸ਼ੈਂਟਸ ਜਿਹੜੇ IVF ਹੋਣਾ ਹੈ ਉਹ ਸਪੋਂਸਰਡ ਹੋਣੀ ਚਾਹੀਦੀ ਹੈ। ਸੋ ਉੱਥੇ ਹੁਣ ਨਵਾਂ ਚੇਂਜ ਆਇਆ ਕਿ ਹੁਣ ਅਸੀਂ IVF ਕਵਰ ਕਰ ਰਹੇ ਹਾਂ, ਰਾਈਟ। ਸੋ ਦੈਟ ਇਜ਼ ਅ ਬਿਗ ਪੋਜ਼ੀਟਿਵ ਚੇਂਜ ਜਿਹੜਾ ਅਸੀਂ ਦੇਖਿਆ ਇੱਥੇ। ਜਿਹੜੀ ਅਸੀਂ ਹੁਣ ਰੇਡੀਏਸ਼ਨ ਲਈ ਅਸੀਂ ਦੇਖਿਆ ਸੀ ਕਿ ਜਿਹੜੀਆਂ ਆਪਣੇ ਮੈਂ ਕਿਹਾ ਸੀ ਕਿ ਰੇਡੀਏਸ਼ਨ ਇਜ਼ ਅ ਪਾਰਟ ਆਫ ਦਾ ਟਰੀਟਮੈਂਟ, ਉੱਥੇ ਰੇਡੀਏਸ਼ਨ ਦੀਆਂ ਸਾਡੀਆਂ ਟਰੀਟਮੈਂਟ ਫੈਸਿਲਿਟੀਜ਼ ਨਹੀਂ ਸੀਗੀਆਂ ਇੱਥੇ। ਜਿਹੜੀ ਇੰਟਰਾ ਕੈਵਿਟਰੀ ਜਿਹਨੂੰ ਅਸੀਂ ਕਹਿੰਦੇ ਹਾਂ ਬ੍ਰੈਕੀਥੈਰੇਪੀ ਹੁੰਦੀ ਹੈ, ਉਹ ਸਰੀ ਕੈਂਸਰ ਏਜੰਸੀ 'ਚ ਅਵੇਲੇਬਲ ਨਹੀਂ ਹੈ। ਉਹਦੇ ਲਈ ਪੇਸ਼ੈਂਟਸ ਨੂੰ ਐਬਟਸਫੋਰਡ ਜਾਣਾ ਪੈਂਦਾ। ਐਂਡ ਦੀ ਅਦਰ ਪੀਪਲ ਦੈਟ ਯੂਜ਼ ਇੰਟਰਾ ਕੈਵਿਟਰੀ ਜਿਹੜੀ ਬ੍ਰੈਕੀਥੈਰੇਪੀ ਉਹ ਹੁੰਦੇ ਆ ਪ੍ਰੋਸਟੇਟ ਵਾਲੇ। ਸੋ ਦੇਖੋ ਜੋ ਪ੍ਰੋਸਟੇਟ ਕੈਂਸਰ ਨੰਬਰ 1 ਕੈਂਸਰ ਇਨ ਮੈਨ, ਯੂਟਰਾਈਨ ਕੈਂਸਰ ਨੰਬਰ 1 ਕੈਂਸਰ ਇਨ ਵੂਮੈਨ। ਤੁਸੀਂ ਦੋਨੋਂ ਪਾਸੇ ਦੇਖ ਲਓ ਇੰਟਰਾ ਕੈਵਿਟਰੀ ਅਵੇਲੇਬਲ ਨਹੀਂ ਸੀ ਸਾਨੂੰ, ਰਾਈਟ। ਸੋ ਹੁਣ ਇੱਥੇ ਇਹਨਾਂ ਨੇ ਨਵਾਂ ਜਿਹੜਾ ਹਸਪੀਟਲ ਜਿਹੜਾ ਬਣਾ ਰਹੇ ਆ ਉੱਥੇ ਇੰਟਰਾ ਕੈਵਿਟਰੀ ਅਵੇਲੇਬਲ ਹੋ ਗਈ। ਸੋ ਵੀ ਆਰ ਵੈਰੀ ਐਕਸਾਈਟਿਡ ਅਬਾਊਟ ਦੈਟ ਕਿ ਪੇਸ਼ੈਂਟਸ ਨੂੰ ਬਾਹਰ ਨਹੀਂ ਜਾਣਾ ਪੈਣਾ। ਦੂਜਾ ਇਹਨਾਂ ਨੇ ਜਿਹੜਾ ਪੇਸ਼ੈਂਟਸ ਬੈਲਿੰਗਹੈਮ ਭੇਜੇ ਸੀ ਜਿਹੜੇ ਰੇਡੀਏਸ਼ਨ ਕਰਕੇ, ਉਹ ਆਈ ਥਿੰਕ ਪੋਲੀਟੀਕਲੀ ਤਾਂ ਤੁਸੀਂ ਕਹਿ ਲਓ ਕਿ ਕਿਸੇ ਸਰਕਾਰ ਲਈ ਕਿ ਚੰਗਾ ਮੂਵ ਨਹੀਂ ਹੋ ਸਕਦਾ ਕਿ ਲੋਕਾਂ ਨੇ ਕਿਹਾ ਸੀ ਅਮਰੀਕਨਸ ਭੇਜੇ ਸੀ, ਬਟ ਐਜ਼ ਅ ਫਿਜ਼ੀਸ਼ੀਅਨ ਮੈਂ ਕਹਿ ਸਕਦਾ ਕਿ ਦੈਟ ਓਪਨਡ ਅਪ ਲੋਟਸ ਆਫ ਡੋਰਸ ਫॉर ਦ ਪੇਸ਼ੈਂਟਸ। ਬਿਕੋਜ਼ ਜਿਹੜੇ ਆਪਣੇ ਸਰੀ ਐਬਟਸਫੋਰਡ ਵਾਲੇ ਪੇਸ਼ੈਂਟਸ ਸੀਗੇ, ਇਹਨਾਂ ਨੂੰ ਆਪਸ਼ਨ ਮਿਲ ਗਈ ਸੀ ਕਿ ਰਾਦਰ ਦੈਨ ਡਿਲੇਇੰਗ ਟਰੀਟਮੈਂਟ ਔਰ ਨੋ ਟਰੀਟਮੈਂਟ, ਐਟਲੀਸਟ ਇਹ ਉੱਥੇ ਜਾ ਕੇ ਟਰੀਟਮੈਂਟ ਤਾਂ ਲੈ ਰਹੇ ਸੀ। ਸੋ ਕਾਫੀ ਪੇਸ਼ੈਂਟਸ ਹਨ ਜਿਹੜੇ ਸਾਡੇ ਨੇ ਬੈਲਿੰਗਹੈਮ ਜਾ ਕੇ ਟਰੀਟਮੈਂਟ ਲਈ ਸੀ। ਇਨਫੈਕਟ ਨਾਓ ਅਸੀਂ ਜਿਹੜੇ ਸਾਡੇ ਐਬਟਸਫੋਰਡ ਦੇ ਜਿਹੜੇ ਤੁਸੀਂ ਜਿਹੜੀਆਂ ਹੈਗੀਆਂ ਉਹਨਾਂ ਦੀਆਂ ਜਿਹੜੇ ਲੀਨੀਅਰ ਐਕਸੈਲਰੇਟਰਸ ਹੈ, ਦੇ ਆਰ ਵਰਕਿੰਗ ਆਲਮੋਸਟ ਆਲ 4 ਆਫ ਦੈਮ ਆਰ ਵਰਕਿੰਗ। ਅਸੀਂ ਬਹੁਤ ਘੱਟ ਪੇਸ਼ੈਂਟਸ ਨੂੰ ਬੈਲਿੰਗਹੈਮ ਭੇਜਣ ਦੀ ਲੋੜ ਪੈ ਰਹੀ ਹੈ, ਬਟ ਜਦੋਂ ਲੋੜ ਸੀ ਸਾਨੂੰ ਵੀ ਹੈਡ ਦੈਟ ਫਾਲ ਬੈਕ। ਸੋ ਆਈ ਥਿੰਕ ਪੋਲੀਟੀਕਲੀ ਮਾਈਟ ਹੈਵ ਬੀਨ ਐਨ ਅਨਪੋਪੂਲਰ ਮੂਵ, ਬਟ ਫॉर ਦ ਪੇਸ਼ੈਂਟ ਸੈਂਟਰਡ ਮੂਵ ਤੇ ਦੇਖ ਲਓ ਤੁਸੀਂ, ਉਹ ਕਾਫੀ ਚੰਗਾ ਸੀ ਆਈ ਥਿੰਕ ਫॉर ਦ ਪੇਸ਼ੈਂਟਸ। ਸੋ ਦੇਅਰ ਰਿਸੋਰਸਿਸ ਆਰ ਦੇਅਰ। ਜਿਹੜੇ ਮੈਂ ਪੇਸ਼ੈਂਟਸ ਨੂੰ ਕਹੂੰਗਾ, ਤੁਹਾਡੇ ਲਿਸਨਰਸ ਨੂੰ ਕਹੂੰਗਾ ਕਿ
ਤੁਸੀਂ ਯੂ ਹੈਵ ਟੂ ਸਪੀਕ ਅਪ। ਜਿਹੜੇ ਆਪਣੀ ਪੰਜਾਬੀ ਪਾਪੂਲੇਸ਼ਨ ਹੈ ਇਹ ਬੋਲਣ ਤੋਂ ਬਹੁਤ ਡਰਦੀ ਹੈ ਕਦੇ। ਐਂਡ ਜੇ ਤੁਸੀਂ ਹਰੇਕ ਹਸਪੀਟਲ ਦੇਖ ਲਓ, BC ਕੈਂਸਰ ਏਜੰਸੀ ਦੇਖ ਲਓ, ਤੁਸੀਂ ਸਰੀ ਮੈਮੋਰੀਅਲ ਹਸਪੀਟਲ ਦੇਖ ਲਓ, ਹਰੇਕ ਹਸਪੀਟਲ ਦਾ ਇੱਕ ਡਿਪਾਰਟਮੈਂਟ ਹੁੰਦਾ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਕੁਆਲਿਟੀ ਆਫਿਸ, ਪੇਸ਼ੈਂਟ ਕੇਅਰ ਕੁਆਲਿਟੀ ਆਫਿਸ। ਉਹਦਾ ਮੈਂਡੇਟ ਹੁੰਦਾ ਹੈ ਟੂ ਐਡਰੈਸ ਪੇਸ਼ੈਂਟਸ ਕੰਸਰਨਸ। ਫੀਲ ਫਰੀ, ਤੁਸੀਂ ਫੋਨ ਕਰੋ ਜੇ ਤੁਹਾਨੂੰ ਲੱਗਦਾ ਕਿ ਤੁਹਾਨੂੰ ਕੁਆਲਿਟੀ ਆਫ ਕੇਅਰ ਨਹੀਂ ਮਿਲ ਰਹੀ ਹੈ, ਫੋਨ ਕਰੋ। ਓਕੇ ਦੈਟਸ ਗੁੱਡ ਟੂ ਨੋ। ਡਾਕਟਰ ਹੈਰੀ ਬਰਾੜ, ਐਨੀਥਿੰਗ ਇਨ ਕਲੋਜ਼ਿੰਗ? ਨਹੀਂ ਜੀ, ਮੈਂ ਲੋਕਾਂ ਨੂੰ ਆਹ ਕਹੂੰਗਾ ਕਿ ਯੈਸ, ਕੈਂਸਰ ਵਰਡ ਜਿਹੜੇ ਦੇਖ ਕੇ ਕਾਫੀ ਟਾਈਮ ਲੋਕਾਂ 'ਚ ਮੈਂਟਲ ਬਲੌਕ ਆ ਜਾਂਦਾ ਹੈ, ਸੋਚਦੇ ਕਿ ਬਸ ਐਂਡ ਆਫ ਦ ਵਰਲਡ ਹੋ ਗਈ, ਹੁਣ ਦੁਨੀਆ ਖਤਮ ਹੋ ਗਈ ਹੈ। that is not the situation. ਕਾਫੀ changes ਆ ਰਹੇ ਨੇ। We have new treatment modalities. It is not the end of life. We have good long-term outcomes, intact survival. But ਇਹਦੇ 'ਚ ਤੁਹਾਨੂੰ awareness is the number one thing. Early stage diagnosis is number one. ਕਿ ਉਹਦੇ 'ਚ ਅਵੇਅਰਨੈਸ ਹੋਣੀ ਚਾਹੀਦੀ ਹੈ। ਇਹ ਸਾਈਨਸ ਐਂਡ ਸਿੰਪਟਮਸ ਹੈ। ਐਂਡ ਜਦੋਂ ਤੁਹਾਨੂੰ ਆਨਸਰ ਨਾ ਮਿਲੇ ਕਿ ਇਹ ਅਸੀਂ ਰੂਲ ਆਊਟ ਕਰ ਲਿਆ, ਕੀਪ ਐਡਵੋਕੇਟਿੰਗ ਫॉर yourself. ਤੁਸੀਂ ਆਪ ਤੁਹਾਡੇ ਤੋਂ ਵੱਡਾ ਐਡਵੋਕੇਟ ਤੁਹਾਡੀ ਹੈਲਥ ਦਾ ਕੋਈ ਹੋਰ ਨਹੀਂ ਹੋ ਸਕਦਾ। ਵੈਰੀ ਟਰੂ। ਥੈਂਕ ਯੂ ਡਾਕਟਰ ਹੈਰੀ ਬਰਾੜ, ਬਹੁਤ ਸ਼ੁਕਰੀਆ ਤੁਹਾਡਾ ਟਾਈਮ ਦੇਣ ਲਈ ਅਤੇ ਸਾਰੀ ਜਾਣਕਾਰੀ ਲਈ। ਅਤੇ ਮੈਨੂੰ ਪੂਰੀ ਉਮੀਦ ਹੈ ਵੀ ਸਾਡੇ ਲਿਸਨਰਸ ਵਾਸਤੇ ਕਾਫੀ ਫਾਇਦੇਮੰਦ ਸਾਬਿਤ ਹੋ ਸਕਦੀ ਹੈ। ਥੈਂਕ ਯੂ ਵਨਸ ਅਗੇਨ। ਥੈਂਕ ਯੂ ਜੈਸਮੀਨ।